मेरे हुजरे में ना सही किसी और के हुजरे में रख दो, लाओ आसमां लाए हो यहाँ जमी पे रख दो। अब कहाँ जाओगे कातिल को ढूंढने, ऐसा करो कि कत्ल का इल्जाम भी अब मेरे पे रख दो। कश्ती तेरे नसीब ने चमत्कार कर दिया, इस पार के थपेड़ों ने उस पार कर दिया। अफवाह थी कि मैं बीमार हूं, अफवाह थी कि मैं बीमार हूं, लोगों ने क्या किया कि पूछ पूछ के ही बीमार कर दिया। सत श्री अकाल जी, मैं आ सतेंद्र सत्ती और थोड़ा सारिया का दूरदर्शन के वेड़े च बहुत बहुत स्वागत। प्रोग्राम रूबरू, रूबरू यानी कि अक्स दर अक्स, चेहरे दर चेहरा। जदों इंसान अपनी रूह तो बाहर हो के किसी नाल गल करता तो फिर वह रूबरू हो जाता है। अज फनकारा की इस फरिस्त विच जदों हर वाज फनकारा दे रूबरू होंदे हो, अज रूबरू हो रहे हैं उस फनकार दे जिसकी तासीर और जिसकी शिद्दत जड़ी है वह मैं लगता है कि दुनिया से आउन तो पहला ही पहचानी गई सी, क्योंकि वह परिवार जिस दे विच गुड़ती मिली सी उसनू सुरां दी सरस्वती जिन्हां दे घर निवास करती सी जनाब पूरन शाह कोटी जी का होनहार फरजंद मेरे नाल मास्टर सलीम। सलीम उन्हां पंजाबी गायकां विच्चों सिरकढ़ गायक है जिन्हां ने बहुत छोटी उम्र विच ही वड्डियां प्राप्तियां करके पंजाबी गायकी दे इतिहास विच अपना नां सुनहरी अक्षरां विच लिखवा लिया है। दूरदर्शन दे बठिंडा उच्च शक्ति ट्रांसमीटर दे उद्घाटन समय 25 साल पहला होए समागम विच एक बाल कलाकार वजों पेश हो के उसने पंजाबी गायकी दी गूंज विच अपनी गायकी दे चरखे दी कूक मिला के सुर अते संगीत दे खेतर विच एकदम अपनी ताक जमा ली सी। मास्टर सलीम अते शहजादा सलीम दे नामा नाल जाने जांदे इस गायक नूं गायकी विरासत विच मिली सी। उस दे पिता सूफी गायक उस्ताद पूरन शाह कोटी सहज गायकी दा अजिहा दरिया हन जिहड़ा अपने पूरे जलौ विच बगदा होया पंजाबी सभ्याचार नूं हमेशा ताजगी दिंदा है। हंसराज हंस, जसवीर जसी ते सावर कोटी वर्गे अनेक हस्ताक्षरां दी रहनमाई करन वाला पूरन शाह कोटी सलीम दी ओ विरासत है जिस उपर पंजाब नूं सदा माण रहा है। पिता पूरन शाह कोटी ते माता मथरो दा ए होनहार पुत्तर 13 जुलाई 1982 नूं जलंधर विच जन्मिया ते फिर अपनी गायकी दे बल बूते मुंबई दी चटक मटक विच लिशकिया ते दुनिया भर विच जाणिया जाण लगा। हुण तक उसने दर्जना फिल्मां विच अपनी आवाज़ दा जादू बखेरिया है। सूफी गायकी अते लोक गायकी तो शुरू होया सलीम दिनां विच ही फिल्म जगत का हरमन प्यारा गायक बन गया अते नाल नाल ही उसने भगती संगीत दियां तरंगां नूं भी भगतां दे दिलां दियां तरंगां नाल जोड़ दिता। संगीत उस दियां रगां विच है, गायकी उस दे लूं लूं विच है, मुहब्बत उस दे अंदाज विच है ते चुलबुलापन उस दे सुभाव विच है। वो अपनी मिट्टी नाल जुड़िया होया वो सितारा है जिहड़ा नवीं पीढ़ी नूं
ਰਾਹ ਦਿਖਾਉਂਦਾ ਹੈ। ਲਗਨ ਅਤੇ ਮਿਹਨਤ ਨਾਲ ਅੱਗੇ ਵਧਣ ਦਾ ਰਾਹ। ਦੂਰਦਰਸ਼ਨ ਜਲੰਧਰ ਅੱਜ ਆਪਣੇ ਸਟੂਡੀਓ ਵਿੱਚ ਉਸਦੀ ਆਮਦ ਦਾ ਸਵਾਗਤ ਕਰਦਾ ਹੋਇਆ ਉਸਨੂੰ ਦਰਸ਼ਕਾਂ ਦੇ ਰੂਬਰੂ ਕਰਕੇ ਮਾਣ ਮਹਿਸੂਸ ਕਰਦਾ ਹੈ। ਮਾਸਟਰ ਸਲੀਮ, ਜਿਸ ਨੂੰ ਪੰਜਾਬੀ ਸੰਗੀਤ ਦੇ ਨਾਲ ਨਾਲ ਬਾਲੀਵੁੱਡ ਦੇ ਬਹੁਤ ਸਾਰੇ ਮਿਊਜ਼ਿਕ ਡਾਇਰੈਕਟਰਸ ਨੇ ਉਸਦੀ ਆਵਾਜ਼ ਨੂੰ ਨਾ ਸਿਰਫ ਸਰਾਹਿਆ ਬਲਕਿ ਪੰਜਾਬ ਦੀ ਰੀਪ੍ਰਜੈਂਟੇਸ਼ਨ ਉਸਨੇ ਹਮੇਸ਼ਾ ਇੰਟਰਨੈਸ਼ਨਲ ਜਿੰਨੇ ਵੀ ਫੈਸਟੀਵਲਸ ਨੇ ਉਹਨਾਂ 'ਤੇ ਵੀ ਕੀਤੀ। ਸਲੀਮ, ਜਦੋਂ ਗੱਲ ਕਰੀਏ ਤੁਹਾਡੇ ਸ਼ੁਰੂਆਤੀ ਦਿਨ ਦੀ, ਜਿਹੜਾ ਇਹ ਛੋਟਾ ਜਿਹਾ ਸੀ, 8-9 ਸਾਲ ਦਾ ਬੱਚਾ ਹੁਣੇ ਗਾਉਂਦਾ ਸੁਣਿਆ, ਵੈਸੇ ਉਦੋਂ ਵੀ ਪਤਾ ਲੱਗਦਾ ਸੀ ਵੀ ਇੰਨਾ ਹੀ ਸ਼ਰਾਰਤੀ ਹੈ ਜਿੰਨਾ ਅੱਜ। ਅੱਛਾ, ਇਹ ਕਿਵੇਂ ਸਬੱਬ, ਮਤਲਬ ਉਦੋਂ ਇਹਨਾਂ ਨੇ ਤੁਹਾਨੂੰ ਤਿਆਰ ਕਰਾਇਆ ਘਰਦਿਆਂ ਨੇ ਕਿ ਗਾਣਾ ਗਾਣਾ, ਕਿ ਤੁਹਾਨੂੰ ਉਦੋਂ ਵੀ ਇੰਨਾ ਹੀ ਸ਼ੌਕ ਸੀ ਵੀ ਮੈਂ ਗਾਵਾਂਗਾ ਸਟੇਜ ਤੇ, ਕਿਉਂਕਿ ਬੜਾ ਨਿਡਰ ਤਾਂ ਨਾ ਗਾਇਆ? ਹੰਸ ਭਾਜੀ, ਜਸਬੀਰ ਜੱਸੀ ਜੀ, ਸਾਬਰ ਭਾਜੀ, ਇਹ ਸਾਰੇ ਰਿਆਜ਼ ਕਰਦੇ ਹੁੰਦੇ ਸੀ ਅਤੇ ਮੈਂ ਡਰਦੇ ਡਰਦੇ ਨੇ ਕੋਲ ਜਾ ਕੇ ਬਹਿ ਜਾਣਾ, ਡੈਡੀ ਰਿਆਜ਼ ਕਰਵਾਉਂਦੇ ਹੁੰਦੇ ਸੀ ਅਤੇ ਉਦੋਂ ਖੂਨ 'ਚ ਗਾਣਾ ਸੀ ਅਤੇ ਉਹ ਅੱਛਾ ਲੱਗਦਾ ਸੀ। ਉਹ ਜਿਹੜਾ ਐਟਮੋਸਫੇਅਰ, ਉਹ ਬੜਾ ਬਾ ਕਮਾਲ ਲੱਗਦਾ ਸੀ। ਹਜੇ ਵੀ ਅਸੀਂ ਇੱਦਾਂ ਹੀ ਕਰਦੇ ਹਾਂ, ਜਦੋਂ ਵਾਜਾ ਕੋਲ ਪਿਆ ਹੁੰਦਾ ਅਤੇ ਅਸੀਂ ਡੈਡੀ ਜੀ ਦੇ ਕੋਲ ਬੈਠੇ ਹੁੰਦੇ ਹਾਂ ਅਤੇ ਮੈਂ ਥੋੜ੍ਹਾ ਜਿਹਾ ਜਿਹਾ ਸੁਰੀ ਛੇੜਦਾ, ਵਾਜਾ ਛੇੜਦਾ, ਡੈਡੀ ਨਾਲ ਹੀ ਕਹਿਣ ਲੱਗ ਪੈਂਦੇ, ਉਹ ਯਾਰ ਸ਼ਿਮੇ ਆਹ ਵੇਖੀ, ਆਹ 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 ਸੁਰ ਮਾੜਾ ਜਿਹਾ ਰੱਖ, ਜ਼ਰਾ ਮੈਂ ਤੈਨੂੰ ਚੀਜ਼ ਸੁਣਾਉਂਦਾ। ਸੋ ਉਹ ਜਿਹੜਾ ਮਾਹੌਲ ਹੈ ਮੇਰੇ ਲਈ ਜੰਨਤ ਨਾਲੋਂ ਵੀ ਅੱਗੇ, ਅਤੇ ਉਹਦਾ ਮੇਰੇ 'ਤੇ ਕਾਫੀ ਅਸਰ ਹੈ। ਔਰ ਸੋ ਇਹ ਦੇਖਦੇ ਕਿ ਤੁਹਾਡੇ ਫਾਦਰ ਸਾਹਿਬ ਨੂੰ ਮੈਂ ਤੁਹਾਡੇ ਅਹਿਸਾਸ ਸਮਝ ਸਕਦੀ ਹਾਂ ਕਿ ਉਹ ਜਿਹੜਾ ਮਾਹੌਲ ਹੈ, ਪਰ ਉਸ ਨੂੰ ਉਸ ਸਬੱਬ ਕਿਵੇਂ ਬਣਿਆ? ਮੈਨੂੰ ਲੱਗਦਾ ਕਿ ਤੁਹਾਡੇ ਫਾਦਰ ਸਾਹਿਬ ਤੋਂ ਬਿਹਤਰ ਕੋਈ ਨਹੀਂ ਦੱਸ ਸਕਦਾ ਕਿ ਤੁਸੀਂ ਉਸ ਸਟੇਜ ਤੱਕ ਕਿਵੇਂ ਪਹੁੰਚੇ, ਕਿ ਉਹ ਚਰਖੇ ਦੀ ਕੂਕ ਜਿਹੜੀ ਹੈ ਛੋਟੇ ਜਿਹੇ ਸਲੀਮ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਉਹ ਕੂਕਰ ਜਿਹੜੀ ਸੀ ਸੁਣਾਈ ਦਿੱਤੀ। ਆਓ ਵੇਖਦੇ ਉਹਨਾਂ ਦੀ ਸਟੇਟਮੈਂਟ। ਮੈਂ ਦੂਰਦਰਸ਼ਨ ਜਲੰਧਰ ਦਾ ਇੱਕ ਪ੍ਰੋਗਰਾਮ ਤਿਆਰ ਕਰਵਾ ਰਿਹਾ ਸੀ ਅਤੇ ਉੱਥੇ ਦੇ ਅਫਸਰਾਂ ਸਾਹਿਬਾਨ ਨੇ, ਜਲੰਧਰ ਦੂਰਦਰਸ਼ਨ ਦੇ ਅਫਸਰਾਂ ਨੇ ਮੇਰੀ ਡਿਊਟੀ ਲਾਤੀ ਕਿ ਸਾਰੀ ਟੀਮ ਤੂੰ ਤਿਆਰ ਕਰਨੀ। ਮੈਂ ਤਿਆਰ ਕਰਨ ਲੱਗ ਪਿਆ ਅਤੇ ਦੂਜੇ ਤੀਜੇ ਦਿਨ ਸਾਡੀ ਰਿਹਰਸਲ ਹੁੰਦੀ ਸੀ ਸਾਰੇ ਲੋਕ, ਕਿਉਂਕਿ ਬਠਿੰਡਾ ਦੂਰਦਰਸ਼ਨ ਦੀ ਓਪਨਿੰਗ ਸੈਰਾਮਨੀ ਸੀ ਅਤੇ ਉਦੋਂ ਸਲੀਮ 9-9.5 ਸਾਲ ਦਾ ਹੋ ਗਿਆ ਸੀ ਅਤੇ ਜਦੋਂ ਲਾਸਟ ਦਿਨ ਸੀ ਨਾ, ਰਿਹਰਸਲ ਕਰਨੀ ਸੀ ਅਸੀਂ ਅਤੇ ਲਾਸਟ ਦਿਨ ਮੈਂ ਜਦੋਂ ਸਕੂਟਰ ਆਪਣਾ ਕੱਢਿਆ ਬਾਹਰ ਅਤੇ ਆਪਣੇ ਆਪ ਹੀ ਅੱਗੇ ਸਕੂਟਰ 'ਤੇ ਖੜਾ ਹੋ ਗਿਆ ਸਕੂਟਰ 'ਤੇ, ਜਦੋਂ ਮੈਂ ਪਤਾ ਨਹੀਂ ਕੁਦਰਤ ਨੂੰ ਜਿਵੇਂ ਮਨਜ਼ੂਰ ਹੁੰਦੀ ਆ ਜਾਂ ਈਸ਼ਵਰ ਨੂੰ ਜਾਂ ਪਤਾ ਨਹੀਂ ਵੀ ਜਦ ਕੋਈ ਮਾਹੌਲ ਬਣਦਾ, ਕੋਈ ਗੱਲ ਬਣ ਜਾਂਦੀ ਆ, ਮੈਂ ਉਹਨੂੰ ਲੈ ਗਿਆ। ਉਦੋਂ ਉਹਨੂੰ ਮੈਂ ਲਾਇਆ ਨਹੀਂ ਸਕੂਟਰ ਤੋਂ, ਮੈਂ ਚਲਿਆ ਗਿਆ ਅੱਗੇ ਪ੍ਰੋਡਿਊਸਰ ਸਾਹਿਬਾਨ ਅਤੇ ਜਿਹੜੇ ਪ੍ਰੋਗਰਾਮ ਦੇ ਬਾਨੀ ਸੀ ਸਾਰੇ ਲੋਕ ਦੂਰਦਰਸ਼ਨ ਜਲੰਧਰ ਦੇ, ਉਹਨਾਂ ਨੇ ਸਾਰੀ ਰਿਹਰਸਲ ਵੇਖੀ। ਲਾਸਟ ਰਿਹਰਸਲ ਸੀਗੀ, ਇੱਕ ਦਿਨ ਫਿਰ ਬ੍ਰੇਕ ਪਾ ਕੇ ਅਤੇ ਅਸੀਂ ਬਠਿੰਡੇ ਚਲੇ ਜਾਣਾ ਸੀ। ਮੈਂ ਕਿਸੇ ਉਹਨਾਂ ਨੇ ਆਖਿਆ, ਮਿਸ਼ਰਾ ਜੀ ਨੇ ਆਖਿਆ, ਪੂਰਨ ਇਹ ਕੌਣ ਹੈ? ਅਤੇ ਮੈਂ ਕਿਹਾ ਜੀ ਇਹ ਮੇਰਾ ਬੇਟਾ, ਅਤੇ ਇਹਦਾ ਨਾਮ ਕੀ ਹੈ? ਮੇਰੇ ਦੱਸਣ ਤੋਂ ਪਹਿਲਾਂ ਹੀ ਕਹਿੰਦਾ ਜੀ ਮੇਰਾ ਨਾਂ ਸਲੀਮ ਹੈ। ਅਤੇ ਕਹਿੰਦੇ ਤੂੰ ਗਾ ਲੈਣਾ? ਆਉਂਦਾ ਹਾਂਜੀ ਮੈਂ ਗਾ ਲੈਣਾ। ਯਾਨੀ ਇੰਨਾ ਹਾਜ਼ਰ ਜਵਾਬ ਬੱਚਾ, ਮੈਂ ਆਪ ਖੁਦ ਹੈਰਾਨ ਸੀਗਾ ਕਿ ਲੜਕਾ ਇਹ ਨਿਆਣਾ ਬੋਲਦਾ ਕਿੱਦਾਂ। ਜਿਸ ਮੁਕਾਮ ਮੈਂ ਵੇਖਿਆ ਉਹਨਾਂ ਨੇ ਅਜੇ ਸੁਣਾਏਗਾ, ਉਹ ਕਹਿੰਦਾ ਵੀ ਸੁਣਾਉਣਾ ਜੀ, ਅਤੇ ਜੇ ਇੱਕ ਲਫ਼ਜ਼ ਇਸ ਤੋਂ ਅੱਗੇ ਇਹਨੇ ਉਸੇ ਬਜ਼ਮ ਦੇ ਵਿੱਚ ਉਸੇ ਮਹਿਫਲ ਰਿਹਰਸਲ 'ਚ ਆਖਿਆ ਕਿ ਰੱਖੋ ਸੁਰ। ਉਹ ਮੇਰੇ ਲਈ ਬਹੁਤ ਵੱਡੀ ਗੱਲ ਸੀਗੀ, ਇੱਕ ਛੋਟਾ ਜਿਹਾ ਬੱਚਾ ਕਹਿੰਦਾ ਵੀ ਸੁਰ ਰੱਖੋ, ਤੁਹਾਡੇ ਜਿੰਨੇ ਵੀ ਸਾਜ ਸਾਰਿਆਂ 'ਤੇ ਸੁਰ ਰੱਖ ਲਓ। ਸਾਰਿਆਂ ਨੇ ਰੱਖ ਦਿੱਤਾ, ਇਹਨੇ ਸ਼ੁਰੂ ਕਰ ਦਿੱਤਾ, ਮੇਰੇ ਦਿਲ ਵਿੱਚ ਉੱਠ ਦੀਏ ਹੂਕ, ਮਈਆ ਮੈਨੂੰ ਯਾਦ ਆਮਦਾ ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਈਆ ਮੈਨੂੰ ਯਾਦ ਆਮਦਾ ਸੁਣ ਚਰਖੇ ਦੀ ਮਿੱਠੀ ਮਿੱਠੀ ਹੂਕ। ਲਓ ਜੀ, ਸਾਰੇ ਅਫਸਰਾਂ ਨੇ
ਹੱਥ ਮਾਰ ਦਿੱਤਾ ਥੱਲੇ ਕਿ ਡਨ। ਇਹ ਬਠਿੰਡਾ ਦੂਰਦਰਸ਼ਨ ਦੀ ਇਹ ਕਲਾਸ ਆਈਟਮ ਹੋਏਗੀ। ਤੁਸੀਂ ਦਰਸ਼ਕੋ ਹੈਰਾਨ ਹੋਵੋਗੇ ਕਿ ਮੈਂ ਬਜ਼ਾਤੀ ਖੁਦੇ ਦਾ ਪਿਓ ਹੋਣ ਦੇ ਤੌਰ 'ਤੇ ਹੈਰਾਨ ਦੇ ਪਿਓ ਹੋਣ ਦੇ ਬਾਵਜੂਦ ਵੀ ਬਹੁਤ ਹੈਰਾਨ ਸੀਗਾ ਕਿ ਐਡਾ ਛੋਟਾ ਜਿਹਾ ਬੱਚਾ ਪਰਫੋਰਮੈਂਸ ਕਰ ਰਿਹਾ ਔਰ ਸਹੀ ਕਰ ਰਿਹਾ। ਤਿੰਨ ਅੰਤਰੇ ਨੇ ਗਾ ਤੇ ਸਾਰੇ ਮਿਊਜ਼ਿਕ ਨਾਲ, ਮਿਊਜ਼ਿਕ ਦੀ ਜਗ੍ਹਾ ਦੇਵੇ। ਉਸ ਤੋਂ ਬਾਅਦ ਜੀ ਬਸ ਬੇ ਸਲੀਮ ਦੂਰਦਰਸ਼ਨ ਜਲੰਧਰ ਦਾ ਕਲਾਕਾਰ ਸੀ ਅਤੇ ਇਸ ਤਰ੍ਹਾਂ ਇਹਦੀ ਉਠਾਨ ਹੋਈ ਆ। ਸਲੀਮ ਜਿੰਨਾ ਚਿਕਰ ਦੁਨੀਆ 'ਚ ਜਿਉਂਦਾ ਰਹੂਗਾ ਦੂਰਦਰਸ਼ਨ ਜਲੰਧਰ ਦਾ ਆਭਾਰੀ ਰਹੇਗਾ, ਕਿਉਂਕਿ ਇਹਦੀ ਜਿਹੜੀ ਸੰਗੀਤ ਦੀ ਕਲਾ ਉਹਦਾ ਜਨਮਦਾਤਾ ਦੂਰਦਰਸ਼ਨ ਜਲੰਧਰ ਹੈ। ਤੁਹਾਡੇ ਮਦਰ ਦਾ ਮੈਂ ਵੇਖਿਆ ਬੜਾ ਰੋਲ ਰਿਹਾ ਤੁਹਾਡੀ ਲਾਈਫ ਦੇ ਵਿੱਚ, ਤੁਹਾਡੇ ਫਾਦਰ ਸਾਹਿਬ ਦੀ ਜ਼ਿੰਦਗੀ 'ਚ ਵੀ ਉਹਨਾਂ ਦਾ ਬੜਾ ਵੱਡੀ ਕੰਟਰੀਬਿਊਸ਼ਨ ਰਹੀ ਹੈ। ਬਹੁਤ ਸਾਰੇ ਪ੍ਰੋਗਰਾਮਾਂ 'ਚ ਜਿੱਥੇ ਅਸੀਂ ਦੋ ਦੋ ਤਿੰਨ ਤਿੰਨ ਦਿਨ ਰਹੇ ਹਾਂ ਅਤੇ ਮੈਂ ਤੁਹਾਡੀ ਮਾਤਾ ਜੀ ਨਾਲ ਵੀ ਮਿਲੀ ਹਾਂ ਅਤੇ ਉਹਨਾਂ ਦੀ ਬੜੀ ਆਪਣੇ ਪਰਿਵਾਰ ਦੇ ਪ੍ਰਤੀ ਜਿਹੜਾ ਇੱਕ ਸੇਵਾ ਭਾਵ ਹੈ ਨਾ ਜੀ, ਖਾਸ ਤੌਰ 'ਤੇ ਤੁਹਾਡੇ ਪਿਤਾ ਜੀ ਲਈ ਜਾਂ ਆਪਣੇ ਬੱਚਿਆਂ ਲਈ, ਉਹ ਬਾ ਕਮਾਲ ਹੈ। ਮਤਲਬ ਉਹ ਵੀ ਆਪਣੀ ਤਰ੍ਹਾਂ ਦੀ ਅਲੱਗ ਤਰ੍ਹਾਂ ਦੇ ਔਰਤ ਨੇ, ਮੈਨੂੰ ਆਹ ਲੱਗਦਾ ਆਪਣੀ ਤਰ੍ਹਾਂ ਦੀ ਉਹ ਆਪਣੇ ਵਰਗੀ ਮਾਂ ਆਪ ਹੀ ਹੈ ਜਿਹੜੀ ਮਾਂ ਹੈ। ਉਹ ਮੇਰੇ ਲਈ ਦੁਨੀਆ ਦੇ ਹਰ ਬੱਚੇ ਲਈ ਉਹਦੀ ਮਾਂ ਜਿਹੜੀ ਉਹ ਰੱਬ ਤੋਂ ਵੀ ਵੱਧ ਕੇ ਮੇਰੇ ਲਈ ਵੀ ਇੱਦਾਂ ਹੀ ਹੈ। ਮੇਰੀ ਮਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਅੱਜ ਵੀ ਜਦੋਂ ਮੈਂ ਥੱਕਿਆ ਹੁੰਦਾ ਜਾਂ ਮੈਂ ਪ੍ਰੋਗਰਾਮਸ ਤੋਂ ਸ਼ੋਜ਼ ਤੋਂ ਵਾਪਸ ਆਉਂਦਾ ਤਾਂ ਮੈਨੂੰ ਮੇਰੀ ਨੀਂਦ ਦਾ ਪ੍ਰੋਪਰ ਖਿਆਲ ਰੱਖਦੀ ਹੈ ਵੀ ਇਹਨੂੰ ਜਗਾਇਓ ਨਾ, ਅਜੇ ਜਦੋਂ ਜਾਗੂਗਾ ਮੈਂ ਹੀ ਜਾਊਂਗੀ ਇਹਦੇ ਕੋਲ, ਇਹਨੂੰ ਮੈਂ ਹੀ ਚਾਹ ਦਊਂਗੀ, ਮੈਂ ਹੀ ਰੋਟੀ ਦਊਂਗੀ, ਅਤੇ ਕੁੜੀਓ ਬੁੜੀਓ ਇਹਨੂੰ ਪਲੀਜ਼ ਜਗਾਇਓ ਨਾ, ਮੇਰਾ ਮੁੰਡਾ ਬਹੁਤ ਥੱਕਿਆ ਹੋਇਆ। ਅਤੇ ਜਦੋਂ ਮੈਂ ਐਕਚੁਲੀ ਜਾਗਦਾ ਹੀ ਹੁੰਦਾ ਸਵੇਰੇ ਅਤੇ ਉਹ ਕੰਨਾਂ 'ਚ, ਫਿਰ ਜਦੋਂ ਆਵਾਜ਼ ਪੈਂਦੀ ਆ ਫਿਰ ਜਾਣ ਕੇ ਮੈਂ ਕੁਛ ਮੁੱਛੂ ਜਿਹਾ ਹੋ ਕੇ ਸੁੱਤਾ ਰਹਿੰਦਾ ਵੀ ਕੋਈ ਨਹੀਂ ਆਪੇ ਆਊਗੀ ਮੰਮੀ ਚਾਹ ਪਾਣੀ ਦੇਣ। ਉਹ ਇੱਕ ਅਲੱਗ ਹੀ ਪਿਆਰ ਹੈ। ਉਹ ਪਿਆਰ ਤੁਸੀਂ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ ਵੀ ਤੁਹਾਨੂੰ ਉਹ ਜ਼ਿਆਦਾ ਪਿਆਰ ਕਰਦੀ ਹੈ ਜਾਂ। ਮੈਨੂੰ ਲੱਗਦਾ ਵੀ ਇਹ ਵੀ ਇੱਕ ਕਾਰਨ ਕਿ ਅਸੀਂ ਭਾਵੇਂ ਦੁਨੀਆ 'ਚ, ਭਾਵੇਂ ਤੁਸੀਂ ਕਿੰਨੀ ਦੇਰ ਬੰਬੇ ਰਹਿੰਦੇ ਹੋ, ਮੈਂ ਰਹਿੰਦੀ ਹਾਂ, ਸਭ ਅਸੀਂ ਵੱਖਰੇ ਵੱਖਰੇ ਤਰ੍ਹਾਂ, ਪਰ ਉਹ ਜਿਹੜੀ ਇੱਕ ਖਿੱਚ ਹੁੰਦੀ ਨਾ ਘਰਦਿਆਂ ਦੀ, ਮੈਨੂੰ ਲੱਗਦਾ ਸਾਨੂੰ ਕਿਤੇ ਟਿਕਣ ਹੀ ਨਹੀਂ ਦਿੰਦੀ। ਮਾਂ ਸਭ ਤੋਂ ਵੱਡੀ ਚੀਜ਼ ਹੈ ਜੀ, ਔਰ ਮੇਰੇ ਤਾਂ ਭਾਗ ਚੰਗੇ ਨੇ, ਮੈਨੂੰ ਮਾਂ ਵੀ ਬੜੀ ਪਿਆਰੀ ਰੱਬ ਨੇ ਦਿੱਤੀ ਹੈ ਅਤੇ ਪਿਓ ਵੀ ਬੜੇ ਪਿਆਰੇ ਰੱਬ। ਅੱਛਾ, ਤੁਹਾਡੇ ਮੰਮੀ ਅਤੇ ਪੇਜੀ ਤੁਹਾਡੇ ਬਾਰੇ ਕੀ ਕਹਿੰਦੇ ਨੇ, ਇਹ ਵੀ ਸੁਣ ਲਈਏ। ਉਹਨਾਂ ਨੇ ਨਹੀਂ ਤਾਂ ਗੁੱਸੇ ਹੋਏ ਨਾ ਵੀ ਸਾਰੀ ਡੈਡੀ ਨੂੰ ਕ੍ਰੈਡਿਟ ਦੇ ਦਿੱਤਾ, ਸਾਡੀ ਮਿਹਨਤ ਕੋਈ ਦਿਖਾਈ ਨਹੀਂ। ਸਲੀਮ, ਇੱਦਾਂ ਹੈ ਬੱਚਾ ਵੀ ਮੈਂ ਤਾਂ ਇਹੋ ਹੀ ਅੱਲਾ ਅੱਗੇ ਦੁਆ ਕਰਦੀ ਹਾਂ ਵੀ ਸਭ ਨੂੰ ਇਹੋ ਜਿਹਾ ਬੱਚਾ ਦੇਵੇ। ਅਤੇ ਜਦ ਸਲੀਮ ਜੰਮਿਆ ਹੀ ਸੀਗਾ ਸਾਨੂੰ ਇਹ ਪਤਾ ਸੀ ਵੀ ਇਹ ਬੱਚਾ ਕੁਛ ਬਣੂਗਾ, ਜੇ ਜਦੋਂ ਉਹਨਾਂ ਦੇ ਡੈਡੀ ਨੇ ਜਾਂ ਰਿਆਜ਼ ਕਰਨਾ ਜਾਂ ਗਾਉਣਾ ਜਾਂ ਕੁਛ ਵੀ ਕਰਨਾ ਤਾਂ ਉਸ ਬੱਚੇ ਨੇ ਕਦੀ ਹਾਰਮੋਨੀਅਮ ਖੋਲ੍ਹ ਲੈਣਾ, ਕਦੀ ਕੁਛ, ਉਹਨੇ ਸ਼ਰਾਰਤਾਂ ਕਰਨੀਆਂ ਬਹੁਤ। ਅਤੇ ਅਸੀਂ ਦੋਵਾਂ ਨੇ ਫਿਰ ਸਲਾਹ ਕਰਨੀ ਵੀ ਇਹ ਬੱਚਾ ਕੁਛ ਬਣੂਗਾ, ਅਤੇ ਉਹਨੇ ਬਣ ਕੇ ਤਾਂ ਸਾਡਾ ਨਾਂ ਇੰਨਾ ਕੀਤਾ ਵੀ ਗੱਲਾਂ ਹੀ ਛੱਡ ਦਿਉ, ਅਸੀਂ ਕੁਛ ਕਹਿ ਹੀ ਨਹੀਂ ਸਕਦੇ ਉਸ ਬੱਚੇ ਬਾਰੇ। ਅਤੇ ਮੇਰੀ ਹਰ ਅੱਗੇ ਦੁਆ ਆ ਉਸ ਮਾਲਕ ਅੱਗੇ ਵੀ ਇਹੋ ਜਿਹਾ ਬੱਚਾ ਹਰ ਇੱਕ ਨੂੰ ਦੇਵੇ ਜਿਹੜਾ ਦੁਨੀਆ ਦੇ ਉੱਤੇ ਨਾਂ ਰੋਸ਼ਨ ਕਰੇ ਪੂਰੇ ਵਰਲਡ 'ਤੇ, ਬਾਹਰਲੇ ਮੁਲਕਾਂ ਦੇ ਵਿੱਚ। ਫਿਰ ਵੇਖੋ ਵੀ ਤੁਸੀਂ ਉਹਨਾਂ ਨੇ, ਅਸੀਂ ਕੁਛ ਦੱਸ ਹੀ ਨਹੀਂ ਸਕਦੇ ਜੋ ਕੁਛ ਮੇਰੇ ਬੱਚੇ ਨੇ ਉਸਨੇ, ਅਸੀਂ ਥੋੜ੍ਹੇ ਇਹਨਾਂ ਗੱਲਾਂ ਦੀ ਲਾਇਕ ਸੀ, ਪਰ ਉਹ ਮੇਰੇ ਪੀਰ ਦੀ ਰਹਿਮਤ ਅਤੇ ਮਾਲਕ ਦੀ ਵੀ ਉਹ ਬੱਚੇ ਨੇ ਕਰਦਾ ਤਾਂ ਮਾਲਕ ਹੀ ਆ ਅਤੇ ਮਾਂ ਤਾਂ ਇੱਕ ਜਨਮ ਹੀ ਦਿੰਦੀ ਆ। ਵੈਸੇ ਮਾਂ ਤਾਂ ਹਰ ਇੱਕ ਚਾਹੁੰਦੀ ਆ ਵੀ ਮੇਰਾ ਬੱਚਾ ਕੁਛ ਬਣੇ ਜਾਂ ਇੱਦਾਂ ਦਾ ਹੋਵੇ, ਤਾਂ ਕਰਨੀ ਤਾਂ ਉਹ ਆ ਜਿਹੜੀ ਉਹ ਮਾਲਕ ਨੇ ਕਰਨੀ। ਸਤਿ ਸ਼੍ਰੀ ਅਕਾਲ ਜੀ, ਮੈਂ ਪੀਜੀ ਸ਼ਾਹ ਕੋਟੀ, ਔਰ ਮੈਂ ਬੜਾ ਹੀ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਬੜੀ ਅੱਛੀ ਫੈਮਿਲੀ 'ਚ ਮੇਰਾ ਜਨਮ ਹੋਇਆ, ਜਿੱਥੇ ਬਾਪ ਉਸਤਾਦ ਪੂਰਨ ਸ਼ਾਹ ਕੋਟੀ ਮਿਲੇ ਔਰ ਭਰਾ ਦੇ ਰੂਪ 'ਚ ਐਸਾ ਕਲਾਕਾਰ, ਐਸਾ ਸੁਰੀਲਾ ਫਨਕਾਰ ਮਿਲਿਆ ਮਾਸਟਰ ਸਲੀਮ। ਔਰ ਸਾਡੇ ਵਾਸਤੇ ਬੜੀ ਅੱਛੀ ਗੱਲ ਹੈ ਕਿ ਪੂਰੀ ਦੁਨੀਆ ਦੇ ਵਿੱਚ ਨਾਮ ਕੀਤਾ ਉਸ ਵੱਡੇ ਭਰਾ ਨੇ ਸਾਡਾ। ਔਰ ਭਰਾ ਕਰਕੇ ਨਹੀਂ ਮੈਂ ਕਹਿੰਦਾ, ਸਲੀਮ ਭਾਅ ਜੀ ਬੜੇ ਰਿਆਜ਼ੇ ਫਨਕਾਰ ਨੇ, ਬਹੁਤ ਰਿਆਜ਼ ਕਰਦੇ ਨੇ, ਕਈ ਵੇਲੇ ਤਾਂ ਰਿਆਜ਼ ਦੇ ਵਿੱਚ ਇੰਨੇ ਮਤਲਬ ਜੁੜੇ ਹੁੰਦੇ ਨੇ ਕਿ ਉਹਨਾਂ ਨੂੰ ਆਪਣੇ ਖਾਣੇ ਦਾ ਭੁੱਲ ਜਾਂਦਾ, ਨੇੜੇ ਰੋਟੀ ਪਈ ਪਈ ਠੰਡੀ ਹੋ ਜਾਂਦੀ ਹੈ। ਸਾਡੀ ਮਾਂ ਕਹਿੰਦੀ ਵੇ ਸਲੀਮ ਖਾ ਲਾ, ਵੇ ਖਾ ਲਾ ਰੋਟੀ, ਦੋ ਦੋ ਚਾਰ ਚਾਰ ਘੰਟੇ ਮਤਲਬ ਰੋਟੀ ਪਈ ਰਹਿੰਦੀ ਹੈ, ਠੰਡੀ ਹੋ ਜਾਂਦੀ ਹੈ। ਐਸਾ ਮਿਊਜ਼ਿਕ ਨੂੰ, ਐਸਾ ਸੰਗੀਤ ਨੂੰ ਉਹ ਸਮਰਪਿਤ ਹੈ ਮੇਰਾ ਸਾਡਾ ਵੱਡਾ ਭਰਾ। ਔਰ ਇੱਕ ਤੁਹਾਨੂੰ ਬੜੀ ਮੈਂ ਮਜ਼ੇਦਾਰ ਗੱਲ ਸੁਣਾਉਣਾ,
ਵੀ ਸਲੀਮ ਭਾਅ ਜੀ ਔਰ ਮੈਂ ਉਹ ਵੱਡੇ ਭਰਾ ਨੇ ਪਰ ਅਸੀਂ ਰਹਿੰਦੇ ਦੋਸਤਾਂ ਵਾਂਗੂ ਹੀ ਹਾਂ। ਅਸੀਂ ਪਹਿਲੀ ਵਾਰੀ ਗੱਡੀ ਲਈ ਔਰ ਭਾਅ ਜੀ ਚਲਾਉਣ ਲੱਗ ਪਏ, ਡੈਡੀ ਜੀ ਤੋਂ ਚੋਰੀ, ਕਿਉਂਕਿ ਡੈਡੀ ਉਦੋਂ ਛੋਟੇ ਸੀ, ਉਹ ਵੀ ਛੋਟੇ ਸੀ, ਮੈਂ ਵੀ ਛੋਟਾ ਸੀ, ਮੈਂ ਤਾਂ ਖੈਰ ਬਹੁਤ ਹੀ ਛੋਟਾ ਸੀ। ਅਤੇ ਅਸੀਂ ਚੋਰੀ ਗੱਡੀ ਕਰ ਲਈ ਘਰੋਂ ਡੈਡੀ ਜੀ ਤੋਂ, ਅਤੇ ਸਲੀਮ ਭਾਅ ਜੀ ਗੱਡੀ ਚਲਾ ਰਹੇ ਅਤੇ ਅੱਗੇ ਇੱਕਦਮ ਕਾਫੀ ਬੱਚੇ ਆ ਗਏ, ਟਾਇਰ ਨਹੀਂ ਚਲਾਉਂਦੇ ਗਲੀਆਂ ਦੇ ਵਿੱਚ, ਟਾਇਰ ਚਲਾਉਂਦੇ ਜਿਹੜੇ ਬੱਚੇ, ਟਾਇਰ ਇੱਦਾਂ ਰੇੜ ਰਹੇ ਸੀ। ਅਤੇ ਸਲੀਮ ਭਾਅ ਜੀ ਨਾ ਉਹ ਸ਼ੀਸ਼ਾ ਖੋਲ੍ਹ ਕੇ ਵਿੱਚੋਂ ਮੂੰਹ ਕੱਢ ਕੇ, ਓਏ ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ। ਅਤੇ ਮੈਂ ਕਿਹਾ ਭਾਅ ਜੀ ਪਰ ਇੱਦਾਂ ਨਾ ਬੋਲੋ, ਤੁਸੀਂ ਇੱਦਾਂ ਕਰੋ ਪੀਂ ਪੀ ਵਜਾਓ, ਪੀਂ ਪੀ ਵਜਾਓ। ਜਦੋਂ ਛੋਟੇ ਹੁੰਦੇ ਹੀ ਚਰਖੇ ਦੀ ਕੂਕ ਨਾਲ ਤੁਸੀਂ ਬੜੇ ਪਾਪੂਲਰ ਹੋ ਗਏ, ਹਾਂਜੀ, ਉਹਦੇ ਨਾਲ ਕੀ ਡਿਫਰੈਂਸ ਆ ਗਿਆ ਸੀ ਵੀ ਪਹਿਲਾਂ ਲੁੱਕ ਲੁੱਕ ਕੇ ਡੈਡੀ ਦਾ ਗਾਣਾ ਸੁਣਦੇ ਸੀ ਅਤੇ ਉਸ ਤੋਂ ਬਾਅਦ ਕੀ ਟ੍ਰਾਂਸਫੋਰਮੇਸ਼ਨ ਆਈ, ਕਿਸ ਘਰ 'ਚ ਕੀ ਵਿਵਹਾਰ 'ਚ? ਲੁੱਕ ਲੁੱਕ ਕੇ ਤਾਂ ਉਦੋਂ ਹੀ ਖਤਮ ਹੋ ਗਿਆ ਸੀ ਗਾਣਾ ਸੁਣਨਾ ਜਦੋਂ ਮੈਂ ਗੁਆਚ ਗਿਆ ਸੀ। ਅੱਛਾ, ਉਸ ਤੋਂ ਬਾਅਦ ਡੈਡੀ ਜੀ ਨੇ ਮੈਨੂੰ ਆਪਣੇ ਕੋਲ ਬਿਠਾਉਣਾ ਸ਼ੁਰੂ ਕਰ ਦਿੱਤਾ, ਮੈਂ ਬਕਾਇਦਾ ਬਹਿ ਕੇ ਸੁਣਦਾ ਹੁੰਦਾ ਸੀ ਕਿਉਂਕਿ ਗਾਉਣ ਨਾਲੋਂ ਸੁਣਨਾ ਜ਼ਿਆਦਾ ਅੱਛੀ ਗੱਲ, ਗਾਉਣ ਵਾਲਾ ਵੀ ਉਹੀ ਬਣ ਸਕਦਾ ਜਿਹੜਾ ਬਹੁਤ ਜ਼ਿਆਦਾ ਸੁਣੇ ਔਰ ਅੱਛੇ ਲੋਕਾਂ ਨੂੰ ਸੁਣੇ। ਜਿਹੋ ਜਿਹਾ ਤੁਸੀਂ ਸੁਣਦੇ ਹੋ ਉਹੋ ਜਿਹਾ ਤੁਸੀਂ, ਜੈਸੀ ਸੰਗਤ ਵੈਸੀ ਰੰਗਤ, ਸੋ ਮੈਨੂੰ ਤਾਂ ਘਰ 'ਚ ਹੀ ਇੰਨਾ ਬਾ ਕਮਾਲ ਗਾਣਾ, ਅਕਲ, ਤਹਿਜ਼ੀਬ, ਕੱਪੜੇ ਪਾਉਣ ਦਾ ਸਲੀਕਾ, ਕੱਪੜੇ ਪਾ ਕੇ ਖੜੋਣ ਦਾ ਸਲੀਕਾ, ਮੁਅੱਜ਼ਜ਼ ਹਾਜ਼ਰੀਨ ਜਾਂ ਲੇਡੀਜ਼ ਐਂਡ ਜੈਂਟਲਮੈਨ ਕਹਿਣ ਦਾ ਤਰੀਕਾ, ਉਹ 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 ਚੀਜ਼ਾਂ ਜਿਹੜੀਆਂ ਮੈਨੂੰ ਮੇਰੇ ਫਾਦਰ ਸਾਹਿਬ ਨੇ ਸਿਖਾਈਆਂ। ਗਾਣਾ ਤਾਂ ਚਲੋ ਖੂਨ 'ਚ ਹੈ ਹੀ, ਉਹ ਤਾਂ ਗਾਉਣਾ ਹੀ ਹੈ, ਉਹ ਤਾਂ ਗਾਉਣਾ ਹੀ ਹੈ, ਗਾਣਾ ਤਾਂ ਹੈਗਾ ਹੀ ਸੀ, ਉਹ ਕਿਤੇ ਨਾ ਕਿਤੇ ਜਾ ਕੇ ਕਿਸੇ ਨਾ ਕਿਸੇ ਮੋੜ 'ਤੇ ਉਜਾਗਰ ਤਾਂ ਹੋਣਾ ਹੀ ਸੀ। ਪਰ ਇਹ ਗੱਲਾਂ ਜਿਹੜੀਆਂ ਇਹ ਬੜੀ ਜ਼ਰੂਰੀ ਚੀਜ਼ਾਂ ਨੇ, ਕਿਸੇ ਨਾਲ ਮੁਖਾਤਿਬ ਹੋਣਾ ਵੀ ਕਿੱਦਾਂ ਗੱਲ ਕਰਨੀ ਹੈ, ਕੀ ਕਰਨਾ, ਕਹਿਣਾ ਹੈ, ਜੇ ਅੱਗੇ ਜਨਤਾ ਕਹਿ ਰਹੀ ਹੈ ਕਿ ਤੁਸੀਂ ਸੂਫੀ ਸੁਣਾਓ ਤਾਂ ਕਿਵੇਂ ਸ਼ੁਰੂ ਕਰਨਾ। ਹਾਂ, ਇੱਕ ਬੜਾ ਅੱਛਾ ਸ਼ੇਰ ਹੈ ਕਿ ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨੋ ਜੀ। ਸੋ ਅਦਬ ਜਿੰਨੀ ਦੇਰ ਤੱਕ ਕੋਈ ਵੀ ਫਨਕਾਰ ਹੈ ਜਾਂ ਕੋਈ ਵੀ ਇਨਸਾਨ ਹੈ ਅਗਰ ਉਹ 'ਚ ਅਦਬ ਨਾ ਹੋਵੇ ਤਾਂ ਉਹਦੀਆਂ ਬਾਕੀ ਸਭ ਚੀਜ਼ਾਂ ਫਿੱਕੀਆਂ ਹੁੰਦੀਆਂ। ਤੁਸੀਂ ਬੜੀ ਅੱਛੀ ਖੂਬਸੂਰਤ ਗੱਲ ਕੀਤੀ ਕਿ ਤਹਿਜ਼ੀਬ ਦੇ ਨਾਲ ਅਦਬ ਸਲੀਕਾ। ਮੈਂ ਆਪਣੇ ਫਾਦਰ ਸਾਹਿਬ ਮੈਂ ਬਹੁਤ ਅੱਛੇ ਢੰਗ ਨਾਲ ਸਿੱਖਿਆ। ਕਈ ਲੋਕ ਸਮਝਦੇ ਹੋਣਗੇ ਕਿ ਖਰੇ ਸਲੀਮ ਤਾਂ ਪਾਪੂਲਰ ਹੋ ਗਿਆ ਜਾਂ ਫਿਲਮਾਂ ਵਗੈਰਾ 'ਚ ਤਾਂ ਗਾ ਲਿਆ ਕਿ ਇਹਦੇ ਕੋਲ ਪਹਿਲੋਂ ਪਲੇਟਫਾਰਮ ਸੀਗਾ, ਇਹਦੇ ਡੈਡੀ ਗਾਉਂਦੇ ਸੀ, ਹੰਸ ਭਾਅ ਜੀ ਗਾਉਂਦੇ ਸੀ, ਜਾਂ ਉਹਨਾਂ ਨੇ ਬੜਾ ਸਪੋਰਟ। ਨਹੀਂ, ਮੈਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ, ਮੈਨੂੰ ਸਿਰਫ ਸਪੋਰਟ ਉੱਥੋਂ ਤਾਂ ਹੀ ਮਿਲੀ ਹੈ ਜਿੱਥੋਂ ਤੱਕ ਲਾਈਕ ਕਿ ਸਲੀਮ ਆ ਸੋ ਠੀਕ ਨਹੀਂ ਹੈ, ਤੇਰਾ ਇਹਨੂੰ ਠੀਕ ਕਰ ਲਾ, ਆਹ ਕਰ ਲਾ, ਇਹ ਕਰ ਕਰੈਕਸ਼ਨ। ਮੈਨੂੰ ਇਹ ਸਪੋਰਟ ਨਹੀਂ ਮਿਲੀ ਕਿ ਬੇਟੇ ਉਹ ਫਿਲਮ 'ਚ ਗਾਣਾ ਸਾਨੂੰ ਫੋਨ ਆਇਆ ਜਾ ਕੇ ਗਾ ਕੇ, ਨੋ, ਉਹ ਮੈਂ ਖੁਦ ਹਾਸਲ ਕੀਤਾ। ਉਹ ਮੈਂ ਰਿਆਜ਼ ਹੀ ਇੰਨਾ ਕੀਤਾ ਕਿ ਮੈਨੂੰ ਖੁਦ ਲੋਕ ਫੋਨ ਕਰਦੇ ਹੁੰਦੇ ਸੀ ਕਿ ਯਾਰ ਹੁਣ ਸਾਡੀ ਫਿਲਮ ਦਾ ਗਾਣਾ ਇੱਕ ਰਿਕਾਰਡ ਕਰਨਾ, ਇਹਨੂੰ ਤੂੰ ਗਾ। ਲਾਈਕ ਇੱਕ ਫਿਲਮ ਆਈ ਸੀ ਟਸ਼ਨ, ਯਸ਼ਰਾਜ ਬੈਨਰਜੀ ਦੀ ਮੂਵੀ ਸੀ, ਉਹਦਾ ਟਾਈਟਲ ਟਰੈਕ ਬੜਾ ਮੁਸ਼ਕਲ ਟਰੈਕ ਸੀ। ਉਦੋਂ ਫਿਰ ਮੈਨੂੰ ਇਹ ਲੱਗਿਆ ਕਿ ਨਹੀਂ ਯਾਰ, ਮੈਂ ਜਿਹੜੀ ਮਾਰ ਖਾਧੀ ਆਪਣੇ ਡੈਡੀ ਤੋਂ ਉਹ ਇੱਥੇ ਕੰਮ ਆਉਣੀ ਹੈ। ਸੋ ਆਹ ਚੀਜ਼ਾਂ ਮੈਂ ਬਹੁਤ ਸਿੱਖੀਆਂ ਨੇ। ਦੂਰਦਰਸ਼ਨ ਨਾਲ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ ਕਿ ਤੁਹਾਡਾ ਜਨਮਦਾਤਾ ਦੂਰਦਰਸ਼ਨ ਹੈ। ਬਿਲਕੁਲ ਜੀ। ਤੇ ਦੂਰਦਰਸ਼ਨ ਤੋਂ ਹੀ ਅਮਰਜੀਤ ਕੁੱਕੂ ਹੋਣਾ ਨਾਲ ਤੁਹਾਡੇ ਬੜੇ ਫੈਮਿਲੀ ਤਾਲੁਕਾਤ ਨੇ ਬੈਠੇ ਵੀ ਹੋਏ ਨੇ, ਸੋ ਉਹਨਾਂ ਦੀ ਸਟੇਟਮੈਂਟ ਵੀ ਸੁਣਨੇ ਆ। ਮਾਸਟਰ ਸਲੀਮ ਜੀ ਜਿਨ੍ਹਾਂ ਬਾਰੇ ਮੈਂ ਅੱਜ ਗੱਲ ਕਰ ਰਿਹਾ, ਇਹਨਾਂ ਨੇ ਸੰਗੀਤ ਦੇ ਵਿੱਚ ਤਾਂ ਬੁਲੰਦੀਆਂ ਨੇ ਛੂਹਿਆ ਆ, ਪਰ ਇਹਨਾਂ ਦੀ ਇੱਕ ਬਚਪਨ ਦੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹਾਂਗਾ ਕਿ ਇਹ ਬਹੁਤ ਛੋਟੇ ਸਨ ਅਤੇ ਦੂਰਦਰਸ਼ਨ ਨੇ ਇੱਕ ਪਲੇਅ ਬਣਾਇਆ ਸੀ, ਪ੍ਰਸਿੱਧ ਕਹਾਣੀਕਾਰ ਨੌਰੰਗ ਸਿੰਘ ਜੀ ਉਹਨਾਂ ਦੀ ਕਹਾਣੀ ਸੀ ਮੁਰਗੀਆਂ, ਉਹਦੇ ਵਿੱਚ ਅਸੀਂ ਇੱਕ ਪਲੇਅ ਬਣਾਇਆ ਅਤੇ ਉਹਦੇ ਵਿੱਚ ਇਹਨਾਂ ਨੂੰ ਬਾਲ ਕਲਾਕਾਰ ਦਾ ਅਸੀਂ ਰੋਲ ਦਿੱਤਾ। ਅਤੇ ਤੁਸੀਂ ਸੱਚ ਜਾਣੇ ਹੋ ਕਿ ਜਦੋਂ ਅਸੀਂ ਪਿੰਡ ਵਿੱਚ ਸ਼ੂਟਿੰਗ ਕਰਨ ਗਏ ਅਤੇ ਇਹਨਾਂ ਨੂੰ ਜਦੋਂ ਇਹਨਾਂ ਨੂੰ ਅਸੀਂ ਸ਼ੂਟਿੰਗ ਲਈ ਤਿਆਰ ਹੋਣਾ ਅਤੇ ਇਹਨਾਂ ਨੂੰ ਬੁਲਾਉਣਾ ਅਤੇ ਇਹਨਾਂ ਨੇ ਭੱਜ ਕੇ ਖੇਤਾਂ ਦੀਆਂ ਵੱਟਾਂ ਵਿੱਚ ਭੱਜ ਲੈਣਾ ਅਤੇ ਅਸੀਂ ਤਿੰਨ ਤਿੰਨ ਚਾਰ ਚਾਰ ਜਾਣੇ ਨੂੰ ਜਾ ਕੇ ਇਹਨਾਂ ਨੂੰ ਖਿੱਚ ਕੇ ਲਿਆਉਣਾ ਅਤੇ ਫਿਰ ਇਹਨਾਂ ਨੂੰ ਰੋਲ ਕਰਾਉਣਾ। ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਸੀਗੀ ਕਿ ਜਿੰਨੇ ਸ਼ਰਾਰਤੀ ਸਨ ਪਰ ਰੋਲ ਇਹਨਾਂ ਦਾ ਸੰਜੀਦਾ ਸੀ, ਪਰ ਜਦੋਂ ਇਹ ਆਪਣਾ ਰੋਲ ਅਦਾ ਕਰਦੇ ਸੀ ਬਾਲ ਕਲਾਕਾਰ ਦੇ ਰੂਪ ਵਿੱਚ
ਅਤੇ ਇੰਨੇ ਸੰਜੀਦਾ ਹੋ ਜਾਂਦੇ ਸੀ ਕਿ ਸਾਰੇ ਇੱਥੋਂ ਤੱਕ ਕਿ ਸਾਡੇ ਕੈਮਰਾਮੈਨ ਦੇਖਣ ਵਾਲੇ ਡਾਇਰੈਕਟਰ ਸਾਹਿਬ ਸਾਰੇ ਇੰਨਾ ਉਹਨਾਂ ਨੂੰ ਰਵਾ ਦਿੰਦੇ ਸੀ। ਭੁੱਖ ਲੱਗੀ ਹੈ, ਮੇਰਾ ਤਾਂ ਜੀ ਕਰਦਾ ਮੈਂ ਕਰੋਟ ਭੰਨ ਕੇ ਖਾ ਲਵਾਂ, ਉਹਨੇ ਹੀ ਹੋਏ ਅਤੇ ਖੇਡਾਂ ਕਾਹਦੇ ਨਾਲ, ਪਾਣੀ ਪੀ ਕੇ ਸੋ ਜਾ। ਪਾਣੀ ਤਾਂ ਮੈਂ ਦੋ ਤਿੰਨ ਵਾਰੀ ਪੀ ਚੁੱਕਾ ਹੈ ਪਰ ਭੁੱਖ ਨਹੀਂ ਮਿਟਦੀ, ਫਿਰ ਮੈਂ ਕਰਾਂ। ਰਹੀਮੂ, ਜੇ ਸੱਚੀ ਮੁੱਚੀ ਮਾਂ ਮਰ ਗਈ ਤੇ ਉਹਦੇ ਨਾਲ ਉਹਦੀਆਂ ਮੁਰਗੀਆਂ ਵੀ ਦਬਾ ਦੇਣੀਆਂ। ਉਹ ਚੱਲਿਆ ਸੋਨਾ ਵੀ ਕੋਈ ਦਬਿੰਦਾ ਬੜਾ, ਕਿੰਨੇ ਕੰਮ ਆਉਂਦਾ ਹੈ ਸੋਨਾ, ਸੋਨੇ ਦੇ ਪੈਸੇ, ਪੈਸਿਆਂ ਦੇ ਦਾਣੇ, ਦਾਣਿਆਂ ਦੀਆਂ ਰੋਟੀਆਂ। ਔਰ ਇਸੇ ਤਰ੍ਹਾਂ ਹੀ ਇਹਨਾਂ ਦੀ ਕਲਾਕਾਰੀ ਜਿਹੜੀ ਹੈਗੀ ਆ ਉਹ ਬਹੁਤ ਮਸ਼ਹੂਰ ਰਹੀ ਆ, ਅਤੇ ਹੁਣ ਅੱਜ ਕੱਲ੍ਹ ਇਹਨਾਂ ਨੇ ਗਾਇਕੀ ਵਿੱਚ ਪੂਰੇ ਨਾਂ ਖੱਟੇ ਨੇ। ਇਹਨੇ ਆਪਣੇ ਪਰਿਵਾਰ ਦਾ ਨਾਂ ਤਾਂ ਉੱਚਾ ਕੀਤਾ ਹੀ ਆ, ਸਾਰੇ ਦੇਸ਼ ਦਾ ਨਾਂ ਉੱਚਾ ਕਰਤਾ ਕਿ ਦੁਨੀਆ ਭਰ ਵਿੱਚ ਮਸ਼ਹੂਰ ਨੇ। ਅਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ। ਮਤਲਬ ਐਕਟਰ ਬਣਨ ਦੇ ਵੀ ਬਚਪਨ ਤੋਂ ਹੀ ਪੂਰੇ ਪੂਰੇ ਜਿਹੜੇ ਸੀਗੇ ਉਹ ਅੰਸ਼ ਸੀਗੇ। ਹਾਂਜੀ, ਮੈਂ ਇਹ ਡਰਾਮਾ ਦੂਰਦਰਸ਼ਨ ਜਲੰਧਰ ਕੇਂਦਰ ਜਿਹੜਾ ਸਾਡਾ ਮਾਈ ਬਾਪ ਹੈ, ਜਿਹਦੇ ਤੋਂ ਐਕਚੁਅਲ 'ਚ ਇਹ ਕਹਿਣਾ ਚਾਹੀਦਾ ਕਿ ਸਾਡਾ ਅੰਨਦਾਤਾ ਹੈ ਦੂਰਦਰਸ਼ਨ। ਰੋਟੀ ਮਿਲਣ ਲੱਗੀ ਹੈ ਜਦੋਂ ਇੱਥੇ ਝਿਲਮਿਲ ਤਾਰੇ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ, ਉਹਦੇ 'ਚ ਮੈਂ ਗਾਣਾ ਗਾਉਂਦਾ ਰਿਹਾ। ਨੀਲ ਗਗਨ ਦੇ ਟਿਮ ਟਿਮ ਤਾਰੇ, ਧਰਤੀ ਦੇ ਅਸੀਂ ਰਾਜ ਦੁਲਾਰੇ, ਚਾਚਾ ਨਹਿਰੂ ਬੱਚਿਆਂ ਦੀ ਟੋਲੀ ਵਿੱਚ ਆ ਜਾ, ਜਾਂ ਸੌਣ ਦਾ ਮਹੀਨਾ ਯਾਰੋ ਸੌਣ ਦਾ ਮਹੀਨਾ, ਉਹ ਸ਼ੁਰੂ ਇੱਥੋਂ ਹੀ ਹੋਇਆ ਸਾਰਾ ਕੁਝ। ਸੋ ਦੂਰਦਰਸ਼ਨ ਕੇਂਦਰ ਦਾ ਮੈਂ ਬਹੁਤ ਧੰਨਵਾਦ ਕਰਦਾ, ਜਲੰਧਰ ਦੂਰਦਰਸ਼ਨ। ਅੱਛਾ, ਤੁਹਾਡੇ ਫਾਦਰ ਸਾਹਿਬ ਦੇ ਬਹੁਤ ਸਾਰੇ ਸ਼ਾਗਿਰਦ ਰਹੇ ਜਿਨ੍ਹਾਂ ਦੇ ਵਿੱਚ ਹੰਸ ਜੀ ਸਾਹਿਬ, ਕੋਟੀ ਸਾਹਿਬ ਵਾਰਸ, ਬਹੁਤ ਸਾਰੇ ਵੱਡੇ ਨਾਮ, ਜਸਬੀਰ ਜੱਸੀ ਜੀ ਹੁਣੀ, ਕਿੱਦਾਂ ਦੇ ਤਾਲੁਕਾਤ ਰਹਿੰਦੇ ਸਨ ਤੁਹਾਡੇ? ਕਿਉਂਕਿ ਤੁਸੀਂ ਘਰ ਦੇ ਬੱਚੇ ਸੀਗੇ ਤਾਂ ਤੁਹਾਨੂੰ ਕਦੀ ਲੱਗਦਾ ਸੀ ਕਿ ਮੇਰੇ ਡੈਡੀ ਇੰਨੇ ਟੈਲੈਂਟਡ ਹੈਗੇ ਨੇ, ਇਹ ਸਾਰਾ ਸਾਰਾ ਦਿਨ ਮੇਰੇ ਡੈਡੀ ਦੇ ਨਾਲ ਹੀ ਬੈਠੇ ਰਹਿੰਦੇ, ਸਾਨੂੰ ਤਾਂ ਟਾਈਮ ਹੀ ਨਹੀਂ ਮਿਲਦਾ? ਕਦੀ ਕਦੀ ਇਹ ਐਜ਼ ਅ ਬੱਚਾ ਹੋਣ ਦੇ ਨਾਤੇ ਕਦੀ ਅਹਿਸਾਸ ਹੁੰਦਾ ਸੀ? ਨਹੀਂ, ਉਹ ਸ਼ਾਗਿਰਦਾਂ ਵਰਗੇ ਸ਼ਾਗਿਰਦ ਨਹੀਂ ਹੈ ਹੰਸ ਭਾਅ ਜੀ। ਮੈਨੂੰ ਇਹ ਲੱਗਦਾ ਕਿ ਮੇਰੀ ਮਾਂ ਨੇ ਮੇਰੇ ਤੋਂ ਪਹਿਲਾਂ ਉਹਨਾਂ ਨੂੰ ਜਨਮ ਦਿੱਤਾ ਹੈ, ਹੰਸ ਰਾਜ ਹੰਸ। ਉਹ ਸ਼ਾਗਿਰਦ ਨਹੀਂ ਹੈ ਸਾਡੇ ਘਰ ਦੇ, ਉਹ ਸਾਡੇ ਘਰ ਦੇ ਵੱਡੇ ਬੱਚੇ ਨੇ, ਮੇਰੇ ਡੈਡ ਦੇ ਮੁੰਡੇ ਨੇ ਵੱਡੇ, ਮੈਂ ਉਹਨਾਂ ਦਾ ਛੋਟਾ ਭਰਾ ਅਤੇ ਮੈਂ ਉਹਨਾਂ ਦਾ ਸ਼ਾਗਿਰਦ ਵੀ ਹਾਂ। ਅੱਛਾ, ਕੋਈ ਤੁਹਾਡੇ ਬਰਾਬਰ ਦਾ ਸ਼ਾਗਿਰਦ ਹੋਵੇ ਜਿਹਦੇ ਨਾਲ ਵੀ ਤੁਹਾਨੂੰ ਲੜਾਈ ਲੜੂਈ ਕਦੀ ਕਦੀ ਹੋਈ ਸੀਗੀ? ਨਹੀਂ, ਕਦੀ ਕਿਸੇ ਨਾਲ ਲੜਾਈ ਹੋਈ ਨਹੀਂ, ਨਾ ਮੈਂ ਚਾਹੁੰਦਾ ਅਤੇ ਨਾ ਮੈਂ ਕਰਨੀ ਚਾਹੁੰਦਾ। ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਵਿੱਚ ਫੁੱਟ ਪਵਾਈ ਜਾਵੇ, ਉਹ ਅਸੀਂ ਕਦੀ ਪਹਿਣ ਨਹੀਂ ਦਿੱਤੀ। ਚਲੋ, ਹੋ ਵੀ ਨਹੀਂ ਸਕਦਾ ਕਿਉਂਕਿ ਸਾਡਾ ਜਿਹੜਾ ਰਿਸ਼ਤਾ ਹੈ ਉਹ ਖੂਨ ਨਾਲੋਂ ਵੀ ਵੱਧ ਕੇ, ਹੰਸ ਭਾਅ ਜੀ ਮੇਰੇ ਪਿਓ ਨੇ। ਹਾਂਜੀ, ਔਰ ਉਹ ਪਿਓ ਪਿਓ ਹੀ ਰਹਿੰਦਾ ਹੈ, ਬੇਟਾ ਬੇਟਾ ਹੀ ਹੁੰਦਾ ਹੈ। ਮੈਂ ਜਿੱਥੇ ਮਰਜ਼ੀ ਉਹਨਾਂ ਨੂੰ ਜਾ ਕੇ ਪੈਰੀ ਹੱਥ ਲਾ ਲੈਂਦਾ, ਉਹ ਮੇਰੇ ਡੈਡੀ ਨਾਲ ਇੱਦਾਂ ਕਰਦੇ ਆ। ਸਾਡਾ ਤਾਂ ਰਿਲੇਸ਼ਨ ਹੀ ਅਜੀਬ ਰਿਲੇਸ਼ਨ ਹੈ, ਉਹ ਕਿਸੇ ਨੂੰ ਸਮਝ ਨਹੀਂ ਆਉਣਾ। ਇਹ ਜਿਹੜੇ ਦੁਨੀਆਦਾਰ ਲੋਕ ਨੇ ਇਹਨਾਂ ਨੂੰ ਥੋੜ੍ਹਾ ਘੱਟ ਪਤਾ ਹੈ ਉਸ ਰਿਲੇਸ਼ਨ ਬਾਰੇ, ਅਤੇ ਜਿਨ੍ਹਾਂ ਨੂੰ ਪਤਾ ਹੈ ਉਹ ਚੁੱਪ ਹੀ ਰਹਿੰਦੇ ਨੇ, ਕਹਿੰਦੇ ਠੀਕ ਹੈ, ਜੋ ਕਰਦੇ ਚੰਗਾ ਹੀ ਕਰਦੇ, ਠੀਕ ਹੀ ਕਰੀ ਜਾਂਦੇ। ਬਿਲਕੁਲ ਸਹੀ ਕਿਹਾ ਤੁਸੀਂ, ਕਿਉਂਕਿ ਜਿਹੜਾ ਫਨਕਾਰ ਹੁੰਦਾ ਨਾ ਉਹ ਥੋੜ੍ਹਾ ਵੱਖਰੀ ਦੁਨੀਆ ਦਾ ਇਨਸਾਨ ਹੁੰਦਾ, ਇਸੇ ਕਰਕੇ ਉਸਨੂੰ ਸੜਕ 'ਤੇ 100 ਬੰਦਾ ਜਾਂਦਾ ਹੁੰਦਾ, ਇੱਕ ਸ਼ਾਇਰ ਨੂੰ ਉਹ ਚੀਜ਼ ਉਹਦੇ ਦਿਲ 'ਤੇ ਲੱਗ ਜਾਂਦੀ ਅਤੇ ਉਹ ਕਵਿਤਾ ਬਣਾ ਲੈਂਦਾ, 100 ਬੰਦਿਆਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਕੀ ਹੋਇਆ ਸੀ। ਅਹਿਸਾਸ ਜਿਹੜਾ ਨਾ ਉਹ ਮੈਨੂੰ ਲੱਗਦਾ ਫਨਕਾਰਾਂ ਦੇ ਵਿੱਚ ਅਲੱਗ ਤਰ੍ਹਾਂ ਦਾ ਹੁੰਦਾ। ਮੈਂ ਇਸ ਕਰਕੇ ਗੱਲ ਕੀਤੀ ਸੀ ਕਿ ਸੁਰੇਸ਼ ਸ਼ਰਮਾ ਜੀ ਦੀ ਮੈਂ ਗੱਲ ਕਰ ਰਹੀ ਹਾਂ, ਉਹ ਵੀ ਤੁਹਾਡੇ ਫਾਦਰ ਸਾਹਿਬ ਦੇ ਬੜੇ ਅਜ਼ੀਜ਼ ਨੇ, ਉਹ ਵੀ ਤੁਹਾਡੇ ਬਾਰੇ, ਹਾਂਜੀ ਤੁਹਾਡੇ ਦੋਸਤ ਨੇ, ਅਤੇ ਆਓ ਤੁਹਾਡੇ ਬਾਰੇ ਗੱਲ ਕਰਨਾ ਚਾਹੁੰਦੇ ਨੇ। ਜਿਹੜੇ ਵੀ ਅੱਜ ਕੱਲ੍ਹ ਦੇ ਜਿੰਨੇ ਵੀ ਸਿੰਗਰਸ ਨੇ ਜਿਹੜੇ ਸਿੰਗਿੰਗ ਨਾਲ ਪਿਆਰ ਕਰਦੇ ਨੇ, ਸੁਰ ਨਾਲ ਪਿਆਰ ਕਰਦੇ ਹੈ, ਉਹ ਉਹਨਾਂ ਦੀ ਜਿਹੜੀ ਇਬਾਦਤ ਹੈ ਉਹਨਾਂ ਨੂੰ ਬਾਖੂਬੀ ਸਮਝਦੇ ਨੇ। ਅਤੇ ਇਹ ਨਾਇਬ ਹੀਰਾ ਜਿਨ੍ਹਾਂ ਨੂੰ ਸਾਰੇ ਪਿਆਰ ਕਰਦੇ ਹੈ, ਮਾਸਟਰ ਸਲੀਮ ਜੀ, ਇਹ ਉਸਤਾਦ ਪੂਰਨ ਸ਼ਾਹ ਕੋਟੀ ਜੀ ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਉਹਨਾਂ ਦੇ ਬੇਟੇ ਨੇ, ਉਹਨਾਂ ਦਾ ਪਿਆਰ ਹੈ, ਉਹਨਾਂ ਦੀ ਇਬਾਦਤ ਹੈ। ਅਤੇ ਇਸ ਘਰਾਣੇ ਤੋਂ ਬਹੁਤ ਬਾਕਮਾਲ ਸਿੰਗਰ ਨਿਕਲੇ ਨੇ ਜਿਨ੍ਹਾਂ ਨੇ ਇਬਾਦਤ ਕਰਕੇ ਸੰਗੀਤ ਜਗਤ 'ਚ ਬਹੁਤ ਨਾਮ ਕਮਾਇਆ ਹੈ। ਹੰਸਰਾਜ ਹੰਸ ਜੀ, ਸਾਬਰ ਕੋਟੀ ਜੀ, ਜਸਬੀਰ ਜੱਸੀ ਜੀ, ਅਤੇ ਇਹਨਾਂ 'ਚੋਂ ਇੱਕ ਮਾਸਟਰ ਸਲੀਮ ਜੀ ਜਿਹੜੇ ਸੁਰ ਨਾਲ ਬਹੁਤ ਪਿਆਰ ਕਰਦੇ, ਨਸ ਨਸ ਦੇ ਵਿੱਚ ਉਹਨਾਂ ਦੇ ਸੰਗੀਤ ਵੱਸਦਾ ਹੈ, ਔਰ ਉਹਨਾਂ ਦਾ ਗਾਣਾ
ਅਸੀਂ ਆਪਣੀ ਮਾਂ ਨਾਲ ਬੈਠ ਕੇ ਵੀ ਦੇਖ ਸਕਦੇ ਹਾਂ, ਭੈਣ ਨਾਲ ਬੈਠ ਕੇ ਵੀ ਦੇਖ ਸਕਦੇ ਹਾਂ, ਆਪਣੇ ਪਰਿਵਾਰ ਨਾਲ ਬੈਠ ਕੇ ਦੇਖ ਸਕਦੇ ਹਾਂ। ਇਹ ਗੱਲ ਤਾਂ ਮੈਂ ਬੜਾ ਯਕੀਨੀ ਕਹਿੰਦੀ ਹਾਂ ਕਿਉਂਕਿ ਇੱਕ ਲੰਬਾ ਸਮਾਂ ਮੈਂ ਇੰਡਸਟਰੀ 'ਚ ਰਹੀ ਹਾਂ ਔਰ ਬਹੁਤ ਸਾਰੇ ਪ੍ਰੋਗਰਾਮਸ ਅਸੀਂ ਇਕੱਠੇ ਕੀਤੇ ਨੇ। ਮੈਨੂੰ ਯਾਦ ਹੈ ਕਿ ਇੱਕ ਵਾਰ ਮੈਂ ਅਸੀਂ ਦਿੱਲੀ ਇੱਕ ਸਾਈ ਸੰਧਿਆ ਸੀ, ਬਹੁਤ ਸਾਰੇ ਆਰਟਿਸਟ ਸੀਗੇ ਉਹਦੇ ਵਿੱਚ, ਸਲੀਮ ਅਤੇ ਮੈਂ ਵੀ ਪਰਫੋਰਮ ਕਰ ਰਹੀ ਸੀਗੀ, ਅਤੇ ਮੈਂ ਉਸ ਉਦੋਂ ਇੱਕ ਡਿਫਰੈਂਟ ਰੰਗ ਜਿਹੜਾ ਸੀ ਇੱਕ ਫਨਕਾਰ ਦਾ ਦੇਖਿਆ ਸੀਗਾ ਕਿ ਇਹਨੂੰ ਇਹ ਭੁੱਲ ਗਿਆ ਕਿ ਇਹ ਉੱਥੇ ਭਜਨ ਸੰਧਿਆ ਲਈ ਆਇਆ, ਮਤਲਬ ਇਹਨੇ ਉਹ ਤਬਲੇ ਦੀ ਤਾਲ ਦੇ ਨਾਲ, ਮੈਨੂੰ ਅਜੇ ਤੱਕ ਮੇਰੇ ਜ਼ਹਿਨ 'ਚ ਉਹ ਚੀਜ਼ਾਂ ਇੰਪ੍ਰਿੰਟ ਨੇ ਵੀ ਉਹ ਮੈਂ ਉਸ ਤਰ੍ਹਾਂ ਦਾ ਫਨਕਾਰੀ ਅਤੇ ਉਸ ਤਰ੍ਹਾਂ ਦੀ ਕਿਸੇ ਫਨਕਾਰ ਦੀ ਰਿਦਮ ਦੇ ਨਾਲ ਐਸੋਸੀਏਸ਼ਨ ਜਿਹੜੀ ਉਹ ਮੈਂ ਨਹੀਂ ਦੇਖੀ। ਇਹ ਇਹ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਤੁਸੀਂ ਤੁਹਾਡਾ ਬੜੀ ਮੁਹੱਬਤ ਹੈ ਸਾਰਿਆਂ ਨਾਲ, ਸਾਰੇ ਫਨਕਾਰਾਂ ਦੇ ਨਾਲ ਜਦੋਂ ਅਸੀਂ ਮਿਲਦੇ ਹਾਂ, ਅਤੇ ਇਹ ਇਕੱਲਾ ਹੀ ਆਰਟਿਸਟ ਹੋਵੇ ਨਾ ਤਾਂ ਕਿਸੇ ਨੂੰ ਦਾਸ ਹੀ ਨਹੀਂ ਹੋਣ ਦਿੰਦਾ ਟੂਰ ਦੇ ਉੱਤੇ। ਸੋ ਇਹ ਵੀ ਘਰ 'ਚੋਂ ਹੀ ਮਿਲਿਆ ਵੀ ਇਹ ਇੰਨਾ ਜਿਹੜਾ ਸਾਰਿਆਂ ਦਾ ਜੀ ਲਾ ਕੇ ਰੱਖਣਾ। ਮੈਂ ਅੱਗੇ ਦੱਸਦਾ ਰੁਕ ਗਿਆ ਕਿ ਜਿਹੜਾ ਸਾਡਾ ਘਰ ਹੈ ਨਾ ਉਹ ਮਤਲਬ ਇਹ ਨਹੀਂ ਹੈਗਾ ਕਿ ਡਿਸਿਪਲਿਨ ਪੂਰਾ ਹੈ ਘਰ 'ਚ, ਪਰ ਇੱਕ ਫਰੀਡਮ ਹੈ। ਤੁਸੀਂ ਗੱਲ ਕਰ ਸਕਦੇ ਹੋ ਆਪਣੇ ਫਾਦਰ ਸਾਹਿਬ ਨਾਲ, ਗੱਲ ਕਰ ਸਕਦੇ ਹੋ ਆਪਣੀ ਮਦਰ ਨਾਲ, ਜਾਂ ਮੇਰੀ ਭੈਣ ਮੇਰੇ ਨਾਲ ਗੱਲ ਕਰ ਸਕਦੀ ਹੈ, ਮੇਰਾ ਬ੍ਰਦਰ ਮੇਰੇ ਨਾਲ ਗੱਲ ਕਰ ਸਕਦਾ, ਅਸੀਂ ਸਾਰੇ ਇਕੱਠੇ ਬਹਿ ਜਾਂਦੇ ਹਾਂ, ਫਿਰ ਉੱਥੇ ਡੈਡੀ ਸਾਨੂੰ ਗੱਲਾਂ ਸੁਣਾਉਂਦੇ। ਬੇਟੇ ਫਿਰ ਜਦੋਂ ਤੁਹਾਡੀ ਮਾਂ ਨਾਲ ਮੇਰਾ ਰਿਸ਼ਤਾ ਹੋਇਆ ਸੀ ਨਾ, ਅਤੇ ਮੇਰਾ ਦਿਲ ਕਰੇ ਤੁਹਾਡੀ ਮਾਂ ਨੂੰ ਮਿਲਣ ਦਾ, ਅਤੇ ਤੁਹਾਡਾ ਨਾਨਾ ਮਿਲਣ ਨਹੀਂ ਸੀ ਦਿੰਦਾ ਹੁੰਦਾ, ਇੱਦਾਂ ਦੀਆਂ ਗੱਲਾਂ ਜਦੋਂ ਕਰਦੇ ਹੋ ਉਹ ਮਤਲਬ ਯੂ ਨੋ ਗਾਣਾ ਤਾਂ ਹੈਗਾ ਹੀ ਆ। ਜਦੋਂ ਸੋਚ ਦੀ ਜਦੋਂ ਵਿਚਾਰਾਂ ਦੀ ਤੁਸੀਂ ਬੱਚਿਆਂ ਨੂੰ ਆਜ਼ਾਦੀ ਦੇ ਦਿੰਦੇ ਹੋ ਨਾ, ਤੇ ਉਹਨਾਂ ਦੀ ਜਿਹੜੀ ਟੈਲੈਂਟ ਹੋਵੇ ਜਾਂ ਰੂਹ ਹੋਵੇ ਬੜੀ ਨਿਖਰ ਕੇ ਸਾਹਮਣੇ ਆਉਂਦੀ। ਮੈਂ ਦੇਖਿਆ ਕਿ ਜਿੰਨਾ ਘਰਾਂ ਦੇ ਵਿੱਚ ਫਰੀਡਮ ਤੁਸੀਂ ਬੱਚਿਆਂ ਨੂੰ ਦਿੰਦੇ ਹੋ ਨਾ, ਉਹ ਬੜੇ ਉਚਾਈ ਸਿਖਰ ਛੋਹਦੇ ਨੇ ਬੱਚੇ। ਮੈਂਟੈਲਿਟੀ ਜਿਹੜੀ ਉਹ ਤੁਹਾਡੀ ਅੱਛੀ ਹੋ ਜਾਂਦੀ, ਉਹ ਬਿਗ ਸੋਚ ਹੋ ਜਾਂਦੀ, ਵੱਡੀ ਸੋਚ ਹੋ ਜਾਂਦੀ। ਅੱਛਾ, ਬਹੁਤ ਸਾਰੇ ਫੈਨਸ ਨੇ ਤੁਹਾਡੇ, ਬੜੇ ਫੈਨਸ, ਤੰਗ ਵੀ ਕਰਦੇ ਨੇ ਕਈ ਲੋਕੀ, ਕਈ ਬਹੁਤ ਮੁਹੱਬਤ ਦੇ ਰੂਪ 'ਚ ਤੰਗ ਕਰੀ ਜਾਂਦੇ। ਅੱਛਾ, ਮੁਹੱਬਤ ਹੀ ਇੰਨੀ ਕਰਦੇ ਨੇ ਨਾ ਉਹ ਵੀ ਬੰਦਾ ਤੰਗ ਹੋ ਜਾਂਦਾ ਬੰਦਾ। ਅੱਛਾ, ਹਰ 15 ਮਿੰਟ ਵਿੱਚ ਅੱਛਾ ਜੀ ਫਿਰ ਮੈਂ ਉਹ ਬੋਲਦਾ ਵਾਂ। ਅਤੇ ਤੁਹਾਡੇ ਫੈਨਸ ਦੇ ਵਿੱਚੋਂ ਤੁਹਾਨੂੰ ਮਤਲਬ ਕੋਈ ਐਕਸਪੀਰੀਅੰਸ ਇੱਦਾਂ ਦਾ? ਮੈਂ ਇੱਕ ਵਾਰੀ ਦਿੱਲੀ ਜਾਗਰਣ ਕਰ ਰਿਹਾ ਸੀ ਇੱਕ ਸ਼ੋਅ 'ਚ, ਅਤੇ ਜਾਗਰਣ ਕਰ ਰਿਹਾ ਸੀ, ਸ਼ੋਅ ਨਹੀਂ ਜਾਗਰਣ ਸੀ, ਅਤੇ ਮੈਂ ਹਜੇ ਸਟੇਜ 'ਤੇ ਜਾਣਾ ਸੀ, ਮੈਂ ਰੂਮ 'ਚੋਂ ਤਿਆਰ ਹੋ ਕੇ, ਜਦੋਂ ਬਾਹਰ ਆਇਆ ਇੱਕ ਕੁੜੀ ਖੜੀ ਹਾਰ ਲੈ ਕੇ, ਮੈਨੇ ਆਪਣੇ ਸਾਥ ਸ਼ਾਦੀ ਕਰਨੀ। ਇਹ ਕੰਮ ਤਾਂ ਮੈਨੂੰ ਬੜਾ ਪਤਾ ਹੈ। ਅਰੇ ਕਸਮ ਲੱਗੇ, ਕਹਿੰਦੇ ਮੈਨੇ ਆਪਣੇ ਸਾਥ ਸ਼ਾਦੀ ਕਰਨੀ ਹੈ। ਮੈਂ ਕਿਹਾ ਜੀ ਸ਼ਾਦੀ ਤਾਂ ਕਰ ਲੇਂਗੇ, ਲੇਕਿਨ ਪੁੱਛਣਾ ਪੜੇਗਾ ਕਿਸ ਸੇ। ਮੈਂ ਕਿਹਾ ਮੇਰੀ ਵਾਈਫ ਸੇ। ਸੋ ਇੱਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਨੇ। ਸੋ ਦੋ ਤੁਹਾਡੇ ਫੈਨਸ ਵੀ ਨੇ, ਯਸ਼ਰਾਜ ਅਤੇ ਵਿਕਾਸ ਮੋਹਨ, ਬੜੇ ਤੁਹਾਡੇ ਜਿਹਨੂੰ ਕਹਿੰਦੇ ਹਾਰਡ ਕੋਰ ਫੈਨਸ ਨੇ, ਉਹ ਵੀ ਤੁਹਾਡੇ ਬਾਰੇ ਗੱਲ ਕਰਨਾ ਚਾਹੁੰਦੇ। ਉਸਤਾਦ ਜਨਾਬ ਪੂਰਨ ਸ਼ਾਹ ਕੋਟੀ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਉਹਨਾਂ ਦੇ ਸ਼ਹਿਜਾਦੇ ਮਾਸਟਰ ਸਲੀਮ ਜੀ, ਜਿਨ੍ਹਾਂ ਦਾ ਹਰ ਇੱਕ ਗਾਣਾ, ਹਰ ਇੱਕ ਐਸੀ ਚੀਜ਼, ਉਹ ਕੁਛ ਵੀ ਗਾ ਦਿੰਦੇ ਨੇ ਉਹ ਹਿੱਟ ਹੀ ਹੈ। ਜਦੋਂ ਤੋਂ ਹੋਸ਼ ਸੰਭਾਲਿਆ ਉਦੋਂ ਤੋਂ ਹੀ ਮਾਸਟਰ ਸਲੀਮ ਜੀ ਦੇ ਭੇਟਾਂ, ਭਜਨ, ਗੀਤ ਅਸੀਂ ਸੁਣਦੇ ਆ ਰਹੇ ਹਾਂ, ਅਤੇ ਉਦੋਂ ਤੋਂ ਹੀ ਇਹਨਾਂ ਨਾਲ ਸਾਡਾ ਇੱਕ ਨਾਤਾ ਬਣਿਆ ਹੋਇਆ। ਮੈਨੂੰ ਯਾਦ ਹੈ ਲਗਭਗ 14-15 ਸਾਲ ਪਹਿਲੇ ਸਾਡੀ ਮੁਲਾਕਾਤ ਹੋਈ ਸੀ ਇੱਥੇ ਜਲੰਧਰ ਹੀ। ਇੱਕ ਸਾਲਾਨਾ ਫੈਸਟੀਵਲ ਹੁੰਦਾ ਹੈ ਹਰਵੱਲਭ ਦੇਵੀ ਤਲਾਬ ਮੰਦਿਰ 'ਚ, ਉੱਥੇ ਸਾਡੀ ਮੁਲਾਕਾਤ ਹੋਈ ਸੀ, ਅਤੇ ਸਾਡੀ ਉੱਥੇ ਹੀ ਦੋਸਤੀ ਹੋ ਗਈ। ਬਟ ਇੰਨੇ ਵੱਡੇ ਸਟਾਰ ਬਣਨ ਤੋਂ ਬਾਵਜੂਦ ਕਦੇ ਉਹਨਾਂ ਵਿੱਚ ਜ਼ਰਾ ਜਿਹਾ ਵੀ ਘਮੰਡ ਨਹੀਂ ਆਇਆ। ਜਦੋਂ ਵੀ ਮਿਲਦੇ ਨੇ ਬਹੁਤ ਪਿਆਰ ਨਾਲ, ਛੋਟੇ ਭਰਾ ਨਾਲ ਮਿਲਦੇ ਨੇ, ਜਿੱਦਾਂ ਆਪਣੇ ਛੋਟੇ ਭਰਾ ਨੂੰ ਕੋਈ ਪਿਆਰ ਕਰਦਾ ਹੈ ਉਸ ਤੋਂ ਵੀ ਜ਼ਿਆਦਾ ਪਿਆਰ ਕਰਦੇ ਨੇ। ਅਤੇ ਨਾ ਸਿਰਫ ਮੇਰੇ ਨਾਲ, ਸਭੀ ਨਾਲ ਉਹਨਾਂ ਦਾ ਇਹੀ ਬਿਹੇਵੀਅਰ ਹੈ। ਪੂਰੀ ਦੁਨੀਆ ਘੁੰਮਣ ਤੋਂ ਬਾਅਦ ਬਾਲੀਵੁੱਡ 'ਚ ਵੀ ਬਹੁਤ ਸਾਰੇ ਨੰਬਰਸ, ਹਿੱਟ ਨੰਬਰਸ ਜਿਹਨੂੰ ਕਹਿੰਦੇ ਨੇ ਤੁਸੀਂ ਦਿੱਤੇ, ਕਿਹੋ ਜਿਹਾ ਤਜਰਬਾ ਰਿਹਾ? ਅਤੇ ਤੁਹਾਨੂੰ ਲੱਗਾ ਕਿ ਤੁਹਾਡਾ ਗਾਣਾ ਜਿਹੜਾ ਹੈ ਉਹ ਕਿਸ ਨੂੰ ਤੁਹਾਨੂੰ ਲੱਗਦਾ ਕਿ ਕਿਸ ਜਗ੍ਹਾ ਦੇ ਉੱਤੇ ਬੜਾ ਫਿੱਟ ਰਿਹਾ, ਕਿਸ ਮਿਊਜ਼ਿਕ ਡਾਇਰੈਕਟਰ ਦੇ ਨਾਲ ਜਾਂ ਕਿਸ ਕਿਸ ਫਿਲਮ ਦੇ ਵਿੱਚ ਤੁਹਾਨੂੰ ਲੱਗਾ ਕਿ ਇਹ ਪਰਫੈਕਟ ਸੀ? ਐਕਚੁਲੀ ਮੈਨੂੰ ਲੋਕ ਪੁੱਛਦੇ ਹੁੰਦੇ ਸੀ ਤੂੰ ਫਿਲਮਾਂ 'ਚ ਨਹੀਂ ਗਾਉਂਦਾ, ਅਤੇ ਮੈਂ ਐਵੇਂ ਕਹਿ ਦੇਣਾ ਹਾਂ ਹਾਂ ਮੇਰਾ ਗਾਣਾ ਆ ਰਿਹਾ, ਮੈਂ ਤਾਂ ਸ਼ਾਹਰੁਖ ਖਾਨ ਲਈ ਗਾ ਰਿਹਾ, ਮੈਂ ਤਾਂ ਸਲਮਾਨ ਖਾਨ ਲਈ ਗਾਇਆ, ਹਜੇ ਉਹ ਪਏ ਹੋਏ ਨੇ ਆ ਜਾਣਗੇ, ਜਦੋਂ ਆਉਣਗੇ ਤੁਹਾਨੂੰ ਪਤਾ ਲੱਗ ਜੂਗਾ, ਟੈਨਸ਼ਨ ਨਾ ਲਓ। ਅਤੇ ਹੁੰਦਾ ਕੁਛ ਨਹੀਂ ਸੀ ਉਦੋਂ। ਅੱਛਾ,
ਫਿਰ ਇੱਕ ਵਾਰੀ ਮੈਂ ਜਾਗਰਣ ਕਰ ਰਿਹਾ ਸੀ ਕਿਤੇ, ਅਤੇ ਜਿੱਦਾਂ ਸੀਗਾ ਉਹਨੇ ਮੌਜ ਲੱਗ ਗਈ ਏ ਕੋਈ ਥੋੜ ਵੀ ਨਾ ਇੱਦਾਂ ਕਰਕੇ ਮੈਂ ਰੂਹਦਾਰੀ ਜੀ ਕਰ ਰਿਹਾ ਸੀ ਸਟੇਜ 'ਤੇ, ਅਤੇ ਸਵੇਰੇ ਸੁੱਤਾ ਉੱਠਿਆ ਅਤੇ ਸਵੇਰੇ ਮੈਨੂੰ ਫੋਨ ਆਇਆ, ਹੈਲੋ, ਮੈਂ ਕਿਹਾ ਹਾਂਜੀ ਮਾਸਟਰ ਸਲੀਮ ਜੀ ਹੈ? ਮੈਂ ਕਿਹਾ ਜੀ ਮੈਂ ਮਾਸਟਰ ਸਲੀਮ ਹੀ ਬੋਲ ਰਿਹਾ, ਮੈਂ ਸ਼ੰਕਰ ਮਹਾਦੇਵਨ ਬੋਲ ਰਿਹਾ ਹੂੰ। ਆਈ ਵਾਜ ਸ਼ੌਕਡ, ਮੈਂ ਕਿਹਾ ਯਾਰ ਇਹ ਮੈਨੂੰ ਕਿੱਦਾਂ ਕਰ ਸਕਦੇ ਆ ਫੋਨ, ਹੈ ਨਾ ਮੇਰੀ ਤਾਂ ਐਡੀ ਵੀ ਕੋਈ ਪਹੁੰਚ ਨਹੀਂ ਹੈਗੀ ਵੀ ਨਾ ਕਦੀ ਕਿਸੇ ਨੇ ਮੈਨੂੰ ਇੰਟਰੋਡਿਊਸ ਹੀ ਕਰਾਇਆ ਵੀ ਆਹ ਸਾਡਾ ਮੁੰਡਾ ਗਾਉਂਦਾ ਤੁਸੀਂ ਇਹਨੂੰ ਵੀ ਰਿਕਾਰਡ ਕਰੋ, ਇੱਦਾਂ ਨਹੀਂ ਹੈ ਨਾ। ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਲੋਕ ਉੱਥੇ ਕੰਮ ਕਰਦੇ ਨੇ, ਅਤੇ ਮੈਂ ਹੈਰਾਨ, ਮੈਂ ਉੱਧਰ ਰੱਖਤਾ ਫੋਨ ਪਰ, ਮੈਂ ਕਿਹਾ ਕੋਈ ਤੰਗ ਕਰਦਾ ਸਵੇਰੇ ਸਵੇਰੇ ਨਾ ਕੋਈ ਮੈਨੂੰ ਮਜ਼ਾਕ ਬਣਾ ਰਿਹਾ। ਫਿਰ ਦੁਬਾਰਾ ਘੰਟੀ ਵੱਜੀ, ਫਿਰ ਮੈਂ ਚੁੱਕਿਆ, ਮੈਂ ਕਿਹਾ ਹਾਂਜੀ, ਕਹਿੰਦੇ ਸਲੀਮ ਜੀ ਮੈਂ ਸ਼ੰਕਰ ਮਹਾਦੇਵਨ ਬੋਲ ਰਹਾ ਹੂੰ, ਸ਼ੰਕਰ ਅਹਿਸਾਨ ਲੋਏ ਵਾਲਾ, ਸ਼ੰਕਰ ਮਹਾਦੇਵਨ, ਉਹਨਾਂ ਲੱਗਾ ਕਿ ਪਹਿਚਾਨਿਆ ਨਹੀਂ ਹੈ। ਕਿਰਪਿਆ ਆਪ ਬਾਤ ਕਰੇ, ਹਮਕੋ ਆਪਕੀ ਬਹੁਤ ਜ਼ਰੂਰਤ ਹੈ। ਅਤੇ ਮੈਂ ਬੜਾ ਖੁਸ਼ ਹੋਇਆ, ਮੈਂ ਕਿਹਾ ਜੀ ਹਾਂਜੀ ਹੁਕਮ। ਉਹ ਕਹਿੰਦੇ ਜੀ ਐਸੇ ਕਰਕੇ ਕਿ ਇੱਕ ਫਿਲਮ ਬਣ ਰਹੀ ਹੈ ਸਾਜਿਦ ਖਾਨ ਕੀ ਹੇ ਬੇਬੀ, ਉਸਮੇ ਆਪਕਾ ਗਾਣਾ ਗਵਾਉਣਾ ਹੈ, ਪਲੀਜ਼ ਆਪ ਅਗਰ ਆਪ ਬੁਰਾ ਨਾ ਮਾਨੇ ਤੋ ਆਪਕੀ ਆਵਾਜ਼ ਹਮਾਰੇ ਲਈ ਸੋਨੇ ਪੇ ਸੁਹਾਗਾ ਹੋ ਜਾਏਗੀ। ਮੈਨੂੰ ਕਿਹਾ ਜੀ ਠੀਕ ਹੈ ਮੈਂ ਆ ਜਾਊਂਗਾ। ਮੈਂ ਫਲਾਈਟ ਲਈ ਜਾ ਕੇ ਸਟੂਡੀਓ, ਉਹਨਾਂ ਦਾ ਜਿਹੜਾ ਪਰਪਲ ਹੇਜ਼ ਕਰਕੇ ਉਹਦਾ ਨਾਮ ਹੈ ਸ਼ੰਕਰ ਜੀ ਦਾ ਸਟੂਡੀਓ, ਅੰਦਰ ਗਿਆ ਅਤੇ ਉਹ ਗਾਣਾ ਮੇਰਾ ਜਿਹੜਾ ਮੈਂ ਗੱਪਾਂ ਮਾਰਦਾ ਹੁੰਦਾ ਸੀ ਕਿ ਸ਼ਾਹਰੁਖ ਖਾਨ ਲਈ ਜਾਂ ਸਲਮਾਨ ਲਈ ਗਾਉਣਾ, ਉਹ ਮੇਰੀ ਗੱਪ ਪੂਰੀ ਹੋ ਗਈ। ਉਹ ਕਹਿੰਦੇ ਨੇ ਕਿ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਮੇਰੇ ਨਾਲ ਤਾਂ ਇਹੋ ਹੀ ਹੋਇਆ ਹਰ ਵਾਰੀ। ਅਤੇ ਮੈਂ ਜਦੋਂ ਉਹ ਅੰਦਰ ਅਜੇ ਵੜਿਆ ਹੀ ਹਾਂ ਅਤੇ ਉਹ ਗਾਣਾ ਕਿਹੜਾ ਸੀ, ਦਿਲ ਦਾ ਮਾਮਲਾ ਹੈ ਦਿਲ ਬਹ ਹੁਣ ਨਾ ਜ਼ੋਰ ਹੈ ਇਸ ਦਿਲ ਬਹ ਖਲਬਲੀ ਹੈ ਦਿਲ ਕੇ ਅੰਦਰ ਉਹ ਮਸਤ ਮਸਤ ਕਲੰਦਰ ਦਿਲ ਦਾ ਮਾਮਲਾ। ਇਹ ਗਾਣਾ ਜਦੋਂ ਗਾਇਆ ਅਤੇ ਮੈਂ ਕਰਕੇ ਰਿਕਾਰਡ ਆ ਗਿਆ, 4-5 ਦਿਨਾਂ ਬਾਅਦ ਜਦੋਂ ਮੈਂ ਟੀਵੀ 'ਤੇ ਦੇਖਿਆ ਤਾਂ ਸ਼ਾਹਰੁਖ ਖਾਨ ਦੇ ਉੱਤੇ ਮੇਰਾ ਗਾਣਾ ਫਿਲਮਾਇਆ। ਅੱਛਾ, ਤੁਹਾਨੂੰ ਨਹੀਂ ਪਤਾ ਅਕਸ਼ੇ ਕੁਮਾਰ ਸਾਹਿਬ ਉੱਤੇ ਮੇਰੀ ਵੋਇਸ, 21 ਗਾਣੇ ਨੂੰ 4-5 ਲੋਕਾਂ 'ਤੇ ਫਿਲਮਾਇਆ ਸੀ, ਐਕਚੁਲੀ ਉਹ ਪਾਰਟੀ ਸੌਂਗ ਸੀ ਨਾ, ਸ਼ਾਹਰੁਖ, ਅਕਸ਼ੇ, ਪ੍ਰਦੀਨ ਖਾਨ, ਰਿਤੇਸ਼ ਦੇਸ਼ਮੁਖ, 4-5 ਸਟਾਰਸ ਤੇ ਮੇਰੀ ਆਵਾਜ਼। ਆਈ ਵਾਜ਼, ਮੈਂ ਕਿਹਾ ਯਾਰ ਆਹ ਕੀ ਹੋ ਗਿਆ। ਉਹ ਬਸ ਸੱਤੀ ਵੀ ਚੱਲ ਸੋ ਚੱਲ, ਦਿਲ ਦਾ ਮਾਮਲਾ, ਮਾਂ ਦਾ ਲਾਡਲਾ ਵਿਗੜ ਗਿਆ, ਜਾਂ ਜ਼ੋਰ ਕਾ ਝਟਕਾ ਜ਼ੋਰੋਂ ਸੇ ਹੈ ਲਗਾ, ਪੈ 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 ਪੈ, ਜਾਂ ਆਹੋ ਆਹੋ ਆਹੋ, ਬੜੇ ਸਾਰੇ ਗਾਣੇ ਫਿਲਮਾਂ ਫੁਲਮਾਂ 'ਚ ਆਏ। ਅੱਛਾ, ਬਹੁਤ ਸਾਰੇ ਗਾਣੇ ਗਾਏ ਹੈ ਤੁਹਾਡੇ ਕੋਲ, ਗੁਣਗੁਣਾਹਟ 'ਚ ਵੀ ਸੁਣ ਲਿਆ, ਪਰ ਇੱਕ ਵਾਰੀ ਮੈਨੂੰ ਲੱਗਦਾ ਦਰਸ਼ਕਾਂ ਨੂੰ ਸੁਣਾਉਣਾ ਵੀ ਚਾਹੀਦਾ ਹੈ ਗਾਣਾ ਜੀ, ਆਓ ਵੇਖਦੇ।
ਦੇਖ ਲਓ ਕਿਵੇਂ ਦਾ ਲੱਗਦਾ ਨਾ ਆਪਣੇ ਆਪ ਨੂੰ ਕੁਝ ਸਾਲ ਪਿੱਛੇ ਰਿਵਾਈਂਡ ਕਰਕੇ ਜਦੋਂ ਅਸੀਂ ਦੇਖਦੇ ਹਾਂ ਨਾ ਆਈ ਫੀਲ ਨਾਓ ਆਈ ਫੀਲ ਗੁੱਡ ਬਿਕਾਜ਼ ਉਦੋਂ ਤਾਂ ਚਿੱਪੀ ਮੂੰਹਾਂ 'ਚ ਲੱਗਦਾ ਸੀ ਹੁਣ ਤਾਂ ਠੀਕ ਲੱਗਦਾ ਮੈਂ ਹੁਣ ਸਿਹਤ ਠੀਕ ਹੋ ਗਈ ਹੈ ਯਾ ਮੈਂ ਮੈਨੂੰ ਕਈ ਲੋਕ ਕਹਿੰਦੇ ਤੂੰ ਮੋਟਾ ਹੋ ਗਿਆ ਨਹੀਂ ਮੈਨੂੰ ਲੱਗ ਰਿਹਾ ਮੈਂ ਠੀਕ ਹਾਂ ਇੰਨਾ ਕੁ ਹੋਣਾ ਚਾਹੀਦਾ ਪੰਜਾਬੀਆਂ ਦਾ ਪਤਾ ਲੱਗਣਾ ਚਾਹੀਦਾ ਜਚਣਾ ਤਾਂ ਚਾਹੀਦਾ ਨਾ ਕੱਪੜਾ ਲੀੜਾ ਪਾਇਆ ਉਹ ਤਾਂ ਇੱਦਾਂ ਲੱਗਦਾ ਜਿੱਦਾਂ ਪਿੰਜਰ ਦੇ ਕੱਪੜੇ ਪਾਏ ਚਲੋ ਬਹੁਤ ਚੰਗਾ ਲੱਗਾ ਸਲੀਮ ਬਹੁਤ ਹੀ ਵਧੀਆ ਤੁਹਾਡਾ ਫੈਮਿਲੀ ਦਾ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਉਹ ਗੀਤ ਹਮੇਸ਼ਾ ਸੁਣਦੇ ਰਹਿੰਦੇ ਆ ਪਰ ਤੁਹਾਡੇ ਬਾਰੇ ਕਈਆਂ ਹੋਈਆਂ ਗੱਲਾਂ ਸੁਣਨ ਦਾ ਆਪਣਾ ਇੱਕ ਲੁਤਫ ਹੈ ਸੋ ਮੈਂ ਗੁਜ਼ਾਰਿਸ਼ ਕਰਾਂਗੀ ਡਿਪਟੀ ਡਾਇਰੈਕਟਰ ਦੂਰਦਰਸ਼ਨ ਜਲੰਧਰ ਸ਼੍ਰੀ ਓਮ ਗੌਰੀਦਾ ਸ਼ਰਮਾ ਜੀ ਨੂੰ ਕਿ ਉਹ ਸਨਮਾਨਿਤ ਕਰਨ ਅੱਜ ਸਲੀਮ ਜੀ ਨੂੰ ਸਾਡੇ ਵਿਹੜੇ 'ਤੇ ਆਉਂਦੇ ਜ਼ੋਰਦਾਰ ਤਾੜੀਆਂ ਦੇ ਨਾਲ ਡਿਪਟੀ ਡਾਇਰੈਕਟਰ ਦੂਰਦਰਸ਼ਨ ਜਲੰਧਰ ਥੈਂਕ ਯੂ ਜੀ ਥੈਂਕ ਯੂ ਕਿਉਂਕਿ ਜਿਸ ਜਗ੍ਹਾ ਨੇ ਤੁਹਾਨੂੰ ਜਗ੍ਹਾ ਦਿੱਤੀ ਹੁੰਦੀ ਹੈ ਖੜ੍ਹੇ ਹੋਣ ਦੀ ਉਸ ਜਗ੍ਹਾ 'ਤੇ ਜਦੋਂ ਤੁਸੀਂ ਸਨਮਾਨਿਤ ਹੁੰਦੇ ਹੋ ਤਾਂ ਉਸ ਤੋਂ ਵੱਡੀ ਪ੍ਰਾਪਤੀ ਮੈਨੂੰ ਲੱਗਦਾ ਕਿ ਜ਼ਿੰਦਗੀ 'ਚ ਕਿਸੇ ਦੀ ਨਹੀਂ ਹੈ ਬਹੁਤ ਬਹੁਤ ਸ਼ੁਕਰੀਆ ਸਲੀਮ ਜੀ ਤੁਹਾਡਾ ਉਸਤਾਦ ਸਾਹਿਬ ਦਾ ਬਹੁਤ ਆਏ ਹੋਏ ਸਾਰੇ ਮੁਅੱਜ਼ਜ਼ ਹਾਜ਼ਰੀਨ ਉਹਨਾਂ ਦਾ ਸੋ ਬਹੁਤ ਸਾਰੇ ਰੰਗ ਜ਼ਿੰਦਗੀ ਦੇ ਜਿਸ ਦੇ ਵਿੱਚ ਇਨਸਾਨ ਆਪਣੇ ਹਰ ਰੰਗ ਨੂੰ ਮਾਣਦਾ ਸੋ ਇਸ ਟਾਈਮ ਤੁਸੀਂ ਆਪਣੇ ਸ਼ਿਖਰ 'ਤੇ ਹੋ ਆਪਣੇ ਕੰਮ ਦੇ ਸ਼ਿਖਰ 'ਤੇ ਹੋ ਸੋ ਕਿਹੋ ਜਿਹਾ ਮਹਿਸੂਸ ਹੁੰਦਾ ਜੇ ਕਿਹੜਾ ਡ੍ਰੀਮ ਹੈ ਜਿਹੜਾ ਪੂਰਾ ਕਰਨਾ ਚਾਹੁੰਦੇ ਹੋ ਬੰਦਾ ਕਦੀ ਸੰਤੁਸ਼ਟ ਹੁੰਦਾ ਹੀ ਨਹੀਂ ਜੀ ਭਾਵੇਂ ਜੋ ਮਰਜ਼ੀ ਕਰ ਲਵੇ ਵੱਡੇ ਵੱਡੇ ਜਿਹੜੇ ਲੋਕ ਨੇ ਉਹ ਸੰਤੁਸ਼ਟ ਨਹੀਂ ਹੋਏ ਅਸੀਂ ਤਾਂ ਕੋਈ ਚੀਜ਼ ਹੀ ਨਹੀਂ ਹੈ ਨਾ ਬਟ ਫਿਰ ਵੀ ਜਿੰਨਾ ਵੀ ਜੋ ਕੁਛ ਵੀ ਕੀਤਾ ਹੈ ਉਹਦੇ ਲਈ ਮੈਂ ਆਪਣੇ ਦਿਲੋਂ ਖੁਸ਼ ਹਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਧੀਆਂ ਭੈਣਾਂ ਮੇਰੇ ਗਾਣੇ ਪਸੰਦ ਕਰਦੀਆਂ ਨੇ ਬਹੁਤ ਅੱਛੀ ਗੱਲ ਥੈਂਕ ਯੂ ਵੈਰੀ ਮੱਚ ਥੈਂਕ ਯੂ ਵੈਰੀ ਮੱਚ ਖੁਸ਼ੀ ਹੈ ਨਾ ਗਮ ਰੁਲਾਨੇ ਵਾਲਾ ਮੈਨੇ ਅਪਣਾ ਲਿਆ ਹਰ ਰੰਗ ਜ਼ਮਾਨੇ ਵਾਲਾ ਉਸੇ ਰੁਖਸਤ ਤੋ ਕੀਆ ਮਗਰ ਮਾਲੂਮ ਨਾ ਥਾ ਕਿ ਸਾਰਾ ਘਰ ਹੀ ਲੈ ਜਾਏਗਾ ਘਰ ਛੋੜ ਕੇ ਜਾਣੇ ਵਾਲਾ ਬਹੁਤ ਬਹੁਤ ਸ਼ੁਕਰੀਆ ਅਗਲੀ ਵਾਰ ਰੂਬਰੂ 'ਚ ਮੁਲਾਕਾਤ ਹੋਏਗੀ ਕਿਸੇ ਹੋਰ ਦੇ ਨਾਲ ਤਦ ਤੱਕ ਰੱਬ ਰੱਖ